वाले ओण चौंकिया कुड़ी सुहागे दा समां ठंडिया मिट्टिया वावा चुलिया अंबले ते बौने दी छां देवी दे दुआले ओण चौंकिया कुड़ी सुहागे दा समां इन्ने सीधे साधे लोग कहन भैया गल कत करी में दा अपना मजा तुसी आओ साड़े मना की गल जो मौड़ने नहीं खोलता वह कहता डोगरा जोड़ा डोगरी नहीं बोलता डोगरी खुआन के मिठे बोलने कने दोस्तों कदे आओ साढ़े ग्रां के अज के अंक चा स्वागत है। तो सबने थमां पहले मेरा प्रवीण शर्मा का प्यार वरा नमस्कार। दोस्तों अज की कड़ी के ग्रां की संस्कृति जिदे कने अस तुसें रूबरू करा लगे आओ दिखने वह कि ग्रां है। ग्राम पंजोल जिला ते तहसील जम्मू के मड़ ब्लॉक क्षेत्र का बड़ा गै प्रमुख ग्रां है। इस ग्रां की कुल जनसंख्या लगभग 2000 के करीब है जिदे चा लगभग 900 के करीब मतदाता ने। इस ग्रां की मुख पंछान पंजोड़ माता दे मंदिर कन्ने भी जुड़ी दी है। मती सारी तादाद च जम्मू संभाग दे श्रद्धालु माता दे मंदिर च मत्था टेकिए अपनी मनोकामना पूरिया करांदे ने। यह ग्रां जम्मू कानाचक बॉर्डर कोला 2 किलोमीटर पहले गए वसे दा है। साक्षरता दा स्तर इस ग्रां च 75% दे करीब है जिदे करी 5% लोग सरकारी नौकरियां ते बाकी दे मजदूरी खेतीबाड़ी ते व्यापार करिए अपनी जीविका चला करते ने। इत्थों दी फसलें च धान कनक ते फल सब्जियां मुख ने। दोस्तों हर ग्रां दे विच कोई ना कोई ऐसा देवस्थान हुंदा, उस देवस्थान च नतमस्तक होई है जिहड़ा उत्थों दा आशीर्वाद उह तुहाडे कन्ने सांझा करने दी पहली कोशिश साडी हुंदी है। अज ग्रां पंजोड़ा दे विच माता भगवती दे साक्षात दो रूप इत्थे लभा करदे ने। पंजोड़ा माता कन्ने तुसें ना सुने दा होना भई कुतै देवस्थान है, उह इहा ग्रां है जिहदे विच माता दे दो स्थान ने, इक छोटी माता ते इक वड्डी माता। छोटी माता दे मंदर अस दिखा करने साढ़े पिछे है, इत्थे मत्था टेकिए उस माता दा आशीर्वाद तुहाडे कन्ने सांझ करिए, फिर अगली ग्रां दी संस्कृति जिहड़ी है उह भी तुहाडे कन्ने सांझ करने दी कोशिश करने। दोस्तों यह देवस्थान जिहड़ा माता भगवती दे स्वरूप मां दे दर्शन जिहड़े असीं तुहानू करवाए, उन साक्षात एक जिहड़ी माता दी सेवक न जिंदा साक्षात माता सवार हुंदी है चौकी लैंदी हन, वह माता ही साढ़े कन्ने बैठदी हन, उंदे कन्ने गलकत करिए जानिए, खास करिए इस जिहड़ा आस्था दा केंद्र है इहदी स्थापना कियां होई ते इहने की कियां जिहड़ा माता दा स्वरूप इहदे अंदर आया। माता के नां है तुहाडा? गरो देवी। गरो देवी, इह माता दी स्थापना जिहड़ी होई इस घर दे विच उह कियां और कियां तुहानूं आगमन होया माता दा, जिल्लै माता दी जिहड़ी शक्ति है तुहाडे अंदर आई उह कियां पता लगे? मैं बीमार ही निक्के हुंदे जी ते फिर मां प्यो ने सारा फेरिया मी दस्सिया तुसीं आ ते इ'यां फिर बाकी दे स्याणे आखिया कि इहदे च माता प्रवेश है जी ते जिहड़ा लाए हुंदा कराया नहीं प्रवेश बंद होया
फिर ओह्दे बाद ओपन होई गया चुक्की करन लई पे ते जिंदा दा कम कीता जांदा ना किन्नी ब्रेस सी किन्नी उम्र दे विच तुहानू माता दा जिहड़े उस सवारी होई तुहाडा उस समय 9 साल दी 9 साल दे और 9 साल तो लई अज तक तुस इत्थे सेवा करा कर हां जी मापे कोल गा मापे कोल गा जी एक गल जियां अस दिखने आ पे मते सारे रोगी न जिहड़े सीधा माता की अपनी फरियाद नहीं सुनाई सकते जी जिहड़े माता दे सेवक ने जिंदे पर माता दा भरपूर आशीर्वाद हुंदा उंदे राय उंदे दुखड़े दूर हुंदे हुंदे किन्ने लोग जिहड़े तुहाडे इत्थे आई है अपनी मनोकामना पूरी करदे काफी पब्लिक आंदी है केड़ा दिन वार जिहड़ा मुख्यता तुसीं चुने दा मंगलवार एतवार जी कोई सत्संग कीर्तन वगैरा हां जी टोली आंदा जी ते उहदे नाल चुक्की करने अस चौकी करदे करदे कान कड्डन जी कियां पता लगदा भई केड़े बंदे दा तुसीं कान कड्डिया जा इक इक बंदे की ना बुलाइए तुस बुलांदे माता रानी सुनांदी ते उस बंदे की बुलांदे ने बलवार बारे भी जी ते काम करदे ने लोकें कुसे प्रसाद दियो कुसे धागा दियो कुसे भुगती दियो एक गल माता जी ये लिया काम जिहड़ा समाज सेवा वाला मते सारे लोग जिहड़े आस्था कन्ने करा दे पर किश लोग ऐसे भी हन अज समाज दे विच डोंगी जिहड़े लोकें की बरगला करदे ने जी जी दुखियें की लुट्टा करदे ने और जिहड़े जिनेंगी सही फायदा होना चाहिए उनेंगी फायदा नहीं पुजा कर सोचे नहीं अगर ये चीज उन्हें लोकें दे बारे च की आखना चाहते हो अच्छा ने कि सारी पब्लिक जी होनी चाहिए ये नहीं है जो गरीब है उसे जा रहा है मानने की कोशिश नहीं करनी जी एक कई लोग ऐसे होंगे ने आखते भाई पैसे दियो सानू अस थोड़ा उपचार करने अस माता दी करवा के कोई आरती करवा के जां कुछ करगे पैसे कन्ने क्या भगवान खुश होंगे नहीं होंगे छड़े फुल कन्ने होंगे पैसे कन्ने नहीं होंगे अज जिहड़ी साढ़े दर्शक सुना करदे न उनेंगी केह सुनाना चाहते हो भाई अगर आस्था तुसें रखनी है अपनी डोरी माता रानी दे चरणे च रखनी है ते कियां ओ तुसें फरियाद करनी अपने घर विच माता दा नाम लईए फुल रखी लो ते फोटो रखी लो माता दा सेवा करो सब कुछ पूरा होई जाओ जी दोस्तों गल सच्ची है बड़े बारी अस जिक्र करने आ कि अज समाज दे विच कलयुग है कलयुग दे विच मते सारे डोंगी लोग भी हैं जिहड़े समाज दे विच बड़े दुखी दीन लोग ने उनेंगी नेक राह दसने का काम तो दूर उल्टा लुट्टा करते हैं तुम रोज दिखते हो मते सोने सोने बावे जड़े वो टीवी आइए बोलते हैं सवेरे किश तो अपने धर्म का प्रचार करा दे ते किश लोकें की लुट्टा करते हैं अगर तुसें अपने आप की जागरूक करना है जा सही मायने च तुसें उस शक्ति की पाना है तो नतमस्तक होइए अपने घर भी एक फुल रखिए जियां माता होर आखा दे अपनी आराधना शुरू करो तो माता रानी जिहड़ी है वो तुहाडी भरपूर मनोकामना वो कर दें पूरी ये गलबात का सरिस्ता लोगों सांझा करता दोस्तों हूँ ग्रां की ओर सैर करने ग्रां च एक होर मंदिर है जिहड़ा माता भगवती का स्वर्ग रूप है उस मंदिर के दर्शन भी करवागे इत्थों तो लोगों कन्नै गलकत करिए इस ग्रां का इतिहास इस ग्रां की संस्कृति इस ग्रां का रौन बौन तुहाडे कन्नै सांझ करने की कोशिश करने दोस्तों साड़ी रोज़मर्रा की जिंदगी दे विच अस दिखने पैदा साड़ा चूल्हा चौंका तां चलदा जे चूल्हा चौंके दा अंदर साड़ियां हरियालियां सब्जियां पेदियां होन पर उस सब्जियां अस ते बाजारा खरीदिए खन्ने आ पर जिहड़ा किसान उसी पैदा करदा वह किन्नी मेहनत करदा वह दिखने साड़े कन्नै इक किसान खड़ोते न पिछे अस दिखा करने जिहड़े मजदूर न वह भी खेतीबाड़ी दा कम्म करा करदे न इंदे कन्नै गलकत करिए इंदी मेहनत जिहड़ी है उहदा फल इन्हें कियां मिलदा वह भी तुहाडे कन्नै सांझ करने की कोशिश करने भाई जी के नाम है तुहाडा हाँ जी मेरा नाम रामजी शर्मा राम जी
ਕੋਈ ਪੜ੍ਹਾਈ ਛੜਾਈ ਵੀ ਕੀਤੀ ਜਾਂ ਖੇਤੀਬਾੜੀ ਵੀ ਕੀਤੀ? ਹਾਂਜੀ ਸਰ, ਮੈਂ ਗ੍ਰੈਜੂਏਸ਼ਨ ਕੀਤੀ ਦੀ ਹੈ। ਗ੍ਰੈਜੂਏਸ਼ਨ ਕੀਤੀ ਦੀ ਹੈ। ਇੱਕ ਵੱਡੀ ਗੱਲ ਅਸੀਂ ਮਤਾ ਦੇਖਣੇ ਆ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਦੋ ਕਲਾਸਾਂ ਪੜ੍ਹੀ ਲੈਣ ਅਤੇ ਜੀਨ ਪੈਂਟਾਂ ਅਤੇ ਬੂ ਸ਼ਰਟਾਂ ਪਾਈ ਲੈਂਦੇ ਨੇ, ਅਤੇ ਖੇਤਰਾਂ 'ਚ ਭਾਵੇਂ ਜ਼ਿਮੀਦਾਰ ਦਾ ਵੀ ਪੁੱਤਰ ਹੋਇਆ ਨਾਂ ਨਹੀਂ ਲੈਂਦਾ ਜਾਣ ਦਾ। ਤੁਹਾਡਾ ਕੀ ਸ਼ੌਕ ਜਾਗ ਗਿਆ ਜ਼ਿਮੀਦਾਰੀ ਵਾਸਤੇ? ਸਰ ਪਹਿਲਾਂ ਮੈਂ ਦੌੜਿਆ ਨੌਕਰੀ ਚੌਕਰੀ ਗਈ, ਨੌਕਰੀ ਵਗੈਰਾ ਮਿਲੀ ਨਹੀਂ, ਅਤੇ ਉਹਦਾ ਬਾਅਦ ਫਿਰ ਮੈਂ ਆਪਣਾ ਜ਼ਿਮੀਦਾਰੀ, ਜ਼ਮੀਨ ਮੇਰੀ ਕੋਈ 3 ਘੁਮਾ ਜ਼ਮੀਨ ਸੀ ਸਾਰੀ ਜੀ, ਉਹਦਾ ਬਾਅਦ ਮੈਂ ਖਰੀਦੀ ਜਗ੍ਹਾ, ਜਿਹੜਾ ਕੋਈ ਮੈਂ 15 ਘੁਮਾ ਪਰ ਜਿਹੜੀ ਜ਼ਿਮੀਦਾਰੀ ਕਰਾਂ। 15 ਘੁਮਾ ਬੜੀ ਵੱਡੀ ਜ਼ਮੀਦਾਰੀ, 15 ਘੁਮਾ ਮੇਰੀ ਆਪਣੀ ਹੈ, ਅਤੇ ਉਹਦੇ ਬਾਅਦ ਮੈਂ ਕੋਈ 7 ਘੁਮਾ ਜਿਹੜੀ ਠੇਕੇ ਪਰ ਲੈਤੀ ਦੀ ਜਗ੍ਹਾ। ਠੇਕੇ ਪਰ ਲੈਤੀ? ਹਾਂ। ਕੀ ਫਸਲ ਜਿਹੜੀ ਮੁੱਖ ਤੌਰ 'ਤੇ ਉਸ ਲੈ ਕਰਦੇ ਆ? ਅੱਜ ਦੇਖਿਆ ਜਾ ਸਾਇੰਸੀ ਯੁੱਗ ਆਇਆ, ਸਾਇੰਸੀ ਢੰਗ ਕਰਨੇ, ਪਹਿਲੇ ਪੁਰਾਣੇ ਕਿਸਾਨ ਜਿਹੜੇ ਉਹ ਸਾਲਾਂ 'ਚ 2 ਫਸਲਾਂ ਪਰ ਗਿਆ ਨਿਰਭਰ ਆਉਂਦੇ, ਅੱਜ ਤੇ ਮਤਾ ਕੁਛ ਜਿਹੜਾ ਅਸੀਂ ਦਿਖਾਉਂਦੇ ਪਏ ਸਾਇੰਸੀ ਤਰੀਕੇ ਕਰਨੇ, ਅਸੀਂ ਫਸਲਾਂ ਲੈ ਸਕਦੇ? ਸਰ ਮੈਂ 3 ਫਸਲਾਂ ਲੈ ਕਰਦਾ ਇੱਕ ਵਾਰੀ ਉਹਦੇ 'ਚ ਜੀ, ਖੇਤ ਸਾਲ ਦੀਆਂ ਜਿਹੜੀਆਂ 3 ਫਸਲਾਂ ਮੈਂ ਜੀ, ਜ਼ਿਆਦਾ ਇੱਥੇ ਬੜੀ ਜ਼ਿਆਦਾ ਫਸਲਾਂ ਜਿਹੜੀਆਂ ਆਲੂ ਵਗੈਰਾ, ਆਲੂ, ਬੈਂਗਣ, ਟਮਾਟਰ, ਫੁੱਲ ਗੋਭੀ, ਕੜਮ, ਸਾਰੀਆਂ ਸਬਜ਼ੀਆਂ ਜਿਹੜੀਆਂ ਇੱਥੇ ਲੱਗਦੀਆਂ ਹਨ, ਪਰ ਆਲੂ ਜਿਹੜਾ ਨੰਬਰ 1 ਹੈ ਪੰਜੋੜ ਦਾ, ਜਿਹੜਾ ਸਭ ਤੋਂ ਜ਼ਿਆਦਾ ਆਲੂ ਜਿਹੜਾ ਪੰਜੋੜ ਦਾ ਜਿਹੜਾ ਨਿਕਲਦਾ ਹੈ। ਇੱਕ ਗੱਲ ਹੈ, ਖਾਸ ਕਰੀ ਅਸੀਂ ਦੇਖਦੇ ਹਾਂ ਵੀ ਕਿਸਾਨ ਕਈ ਵਾਰੀ ਆਖਦਾ ਵੀ ਅਸੀਂ ਮਿਹਨਤ ਕਰਨੇ ਹਾਂ, ਸਾਨੂੰ ਪੂਰਾ ਭਾਅ ਨਹੀਂ ਲੱਭਦਾ, ਮੰਡੀ ਤੱਕ ਪੁੱਜਦੇ ਤੱਕ ਭਾਅ ਜਿਹੜਾ ਉਹ ਜਿਹੜੀ ਉਹਦੇ ਮਿਹਨਤ ਦਾ ਫਲ ਨਹੀਂ ਮਿਲਦਾ, ਕਿਆ ਤੁਸੀਂ ਮੰਡੀ 'ਚ ਜੀਆ ਵੇਚਦੇ ਹੋ ਜਾਂ ਤੁਹਾਡੇ ਕੋਲ ਇੱਥੋਂ ਲੋਕ ਲੈ ਜਾਂਦੇ? ਸਰ ਮੇਰਾ ਜ਼ਿਆਦਾਤਰ ਜਿਹੜਾ ਮਾਲ ਖੇਤਰ 'ਚ ਵਿਕੀ ਜਾਂਦਾ, ਬਿਲਕੁਲ ਸਾਫ਼ ਸੁਥਰਾ, ਬਿਲਕੁਲ ਕੋਈ ਧੋਖੇਬਾਜ਼ੀ ਨਹੀਂ ਕਰਨੀ ਜੀ, ਸਾਫ਼ ਸੁਥਰਾ ਮਾਲ ਮੈਂ ਬਣਾਉਂਦਾ ਅਤੇ ਖੇਤਰ ਵਿੱਚ ਜਿਹੜਾ ਮੇਰਾ ਵਿਕੀ ਜਾਂਦਾ ਮਾਲ। 15-20 ਘੁਮਾ ਦਾ ਮਾਲ ਜਿਹੜਾ ਤੁਹਾਡਾ ਖੇਤਰਾਂ 'ਚ ਲੋਕ ਲੈ ਜਾਂਦੇ? ਆਮ ਸਿਰਨੇ ਵਾਲੇ ਵਪਾਰੀ ਜਾਂ ਕੋਈ ਵੀ ਹੈ, ਘਰਾਂ ਨਹੀਂ ਹੈ, ਜਿਹੜਾ ਮਾਲ ਮੇਰਾ ਲਈ ਜਾਂਦੇ ਨੇ, ਬੈਸਟ ਪ੍ਰਾਈਜ਼ ਵਾਲੇ ਜਿਹੜੇ ਨੇ, ਉਹਦੇ ਜਿਹੜੇ 1-2 ਬੰਦਾ ਉਹ ਆਣੀ ਮਾਲ ਮੇਰੇ ਕੋਲ ਖਰੀਦ ਲੈਂਦਾ ਯਾਰ। ਮਤਲਬ ਆਖਣੇ ਦਾ ਬਈ ਸ਼ੈਲ ਤਰੀਕੇ ਕਨੇ ਰੋਜੀ ਰੋਟੀ ਚੱਲ ਸਕਦੀ ਹੈ ਅਗਰ ਕਿਸਾਨ ਮਿਹਨਤ ਕਰੀਏ ਆਪਣੀ ਜਿਹੜਾ ਕੰਮ ਕਰੇ ਤੇ? ਸਰ ਮਿਹਨਤ ਕੀਤੀ ਹੋਇਆ ਤੇ ਬਿਲਕੁਲ ਮਜ਼ੇ ਕਰਨੇ, ਸ਼ੈਲ ਪੈਸੇ ਵੀ ਬਣੀ ਜਾਂਦੇ ਨੇ, ਆਪਣੇ ਬੱਚੇ ਦੀ ਵੀ ਹੋ ਜਾਂਦੀ ਹੈ। ਅਸ ਆਪਣੇ ਗੁਆਂਢੀ ਪ੍ਰਦੇਸ਼ ਪੰਜਾਬ ਹੀ ਦੇਖਣੇ ਆ, ਉੱਥੋਂ ਦਾ ਕਿਸਾਨ ਜਿਹੜਾ ਉਹ ਦਿਨ ਪੂਰਾ ਦਿਨ ਜਿਹੜਾ ਮਿੱਟੀ ਕਨੇ ਮਿੱਟੀ ਹੋਇਆ ਰਹਿੰਦਾ, ਪਰ ਛਾਈਆਂ ਲੈ ਜਿਲ੍ਹਾ ਉਹ ਪੈਸੇ ਕਮਾਈਏ ਘਰ ਆਉਂਦਾ, ਤੇ ਉਹਦਾ ਜੀਵਨ ਜਿਹੜਾ ਉਹ ਸ਼ਾਇਦ ਠਾਠ ਕਨੇ ਬੂ ਸ਼ਰਟ ਪੈਂਟ ਪਾਈਏ ਉਹ ਸ਼ਹਿਰਾਂ ਤੱਕ ਚੱਕਰ ਲਾਉਂਦਾ, ਪਛਾਉਂਦਾ ਨਹੀਂ ਹੈ ਭਾਈ ਜ਼ਿਮੀਦਾਰ ਹੈ ਜਾਂ ਗਬਰੂ ਪੰਜਾਬ ਦਾ ਜਿਹੜਾ ਕੋਈ ਨੌਜਵਾਨ ਸ਼ਹਿਰੂ ਹੈ। ਕਿਆ ਇਹ ਲਈ ਸੋਚ ਸਾਡੇ ਜੰਮੂ ਦੇ ਕਿਸਾਨਾਂ 'ਚ ਵੀ ਆਊ? ਹਾਂ ਸਰ ਬਿਲਕੁਲ, ਇੱਥੇ ਵੀ ਇਹ ਕਰ ਸਕਦੇ ਅਗਰ ਮਿਹਨਤ ਸ਼ੈਲ ਕੀਤੀ ਜਾਵੇ, ਆਮ ਲੋਕ ਮਿਹਨਤ ਬੜੀ ਘੱਟ ਕਰਦੇ ਨੇ, ਪਰ ਮਿਹਨਤ ਕੀਤੀ ਜਾਵੇ ਸ਼ੈਲ ਪੈਸੇ ਵੀ ਜ਼ਿਮੀਦਾਰੀ 'ਚ ਸ਼ੈਲ ਪੈਸੇ ਬਣੀ ਜਾਂਦੇ ਨੇ। ਪਰ ਅੱਜ ਅਸੀਂ ਦੇਖਿਆ ਕਰਨੇ ਮੁੱਖ ਤੌਰ ਲੋਕ ਜਿਹੜੇ ਨੇ ਜ਼ਮੀਨਾਂ ਵੇਚਣੇ ਕੀ ਡਿੜਦੇ ਨੇ, ਅਗਰ ਜ਼ਮੀਨਾਂ ਵਿਕੀ ਆਂਗਣ ਕਾਸ਼ਤਕਾਰੀ ਵਾਲੀਆਂ ਜ਼ਮੀਨਾਂ ਦੇ ਉੱਪਰ ਜਿਲ੍ਹਾ ਬਿਲਡਿੰਗਾਂ ਬਣੀ ਆਂਗਣ, ਅਤੇ ਕਿਆ ਲੋਕ ਆਪਣਾ ਢਿੱਡ ਪਾਲਣ ਵਾਸਤੇ ਉਹ ਇੱਟਾਂ ਵੱਟੇ ਖਾਈਏ ਗੁਜ਼ਾਰਾ ਚੱਲ ਸਕਦਾ ਜਿਹਦੇ ਕਰਨੇ ਬਿਲਡਿੰਗਾਂ ਬਣਾ ਦੀਆਂ? ਉਹ ਸਰ ਕਿੱਥੇ ਹੋਣਾ, ਬਾਅਦ ਮਿਹਨਤ ਨਹੀਂ ਕਰਦੇ ਆ ਲੋਕ, ਅਤੇ ਜ਼ਿਆਦਾ ਫਿਰ ਉਹ ਬੜੀ ਜ਼ਿਆਦਾ ਮੁਸ਼ਕਲਾਂ ਫਿਰ ਆ ਜਾਣੀਆਂ ਨੇ ਕਿ ਜੀ, ਅਤੇ ਜ਼ਮੀਨ ਜਿਹੜੀ ਵੇਚਣੀ ਨਹੀਂ ਚਾਹੀਦੀ ਹੈ, ਹਮੇਸ਼ਾ ਜਿਹੜੀ ਪੁਰਖੀਆਂ ਜ਼ਿਆਦਾ ਅਸੀਂ ਘਟਾਉਣਾ ਨਹੀਂ ਉਲਟਾ ਵਧਾਉਣਾ ਚਾਹੀਦਾ ਅਸੀਂ। ਇੱਕ ਚੀਜ਼ ਅਸੀਂ ਹੋਰ ਦੇਖਿਆ ਕਰਨਾ, ਮੈਂ ਸਾਇੰਸੀ ਤਰੀਕੇ ਕਰਨੇ ਦੱਸੋ, ਜਿਹੜਾ ਗ੍ਰੀਨ ਪੋਲੀ ਹਾਊਸ ਹੈ ਉਹਦੇ ਵਿੱਚ ਇਹ ਬੀਜ ਲਾਏ ਦਾ, ਪਨੀਰੀ ਲਾਏ ਦੀ ਨਵੀਂ, ਇਹ ਕਿਆ ਜੇਠੀ ਫਸਲ ਜਿਹੀਆਂ ਕੋਈ ਤਿਆਰ ਕਰਨੀ ਹੁੰਦੀ ਪਈ ਸਮੇਂ ਕੋਲ ਪਹਿਲੇ ਤਿਆਰ ਹੋਈ ਆ, ਉਹਦਾ ਭਾਅ ਵੀ ਅੱਛਾ ਹੁੰਦਾ, ਅੱਜ ਜਿਹੜਾ ਇਹ ਤਰੀਕਾ ਤੁਹਾਨੂੰ ਕੋਈ ਵਿਭਾਗ ਦੀ ਤਰਫਾ ਕੋਈ ਗਾਈਡਲਾਈਨ ਮਿਲਦੀ ਹੈ? ਹਾਂਜੀ, ਡਿਪਾਰਟਮੈਂਟ ਐਗਰੀਕਲਚਰ ਸਰ ਕਾਫੀ ਮਦਦ ਕਰਦਾ ਹੈ, ਇਹ ਪਾਲੀ ਹਾਊਸ ਜਿਹੜਾ ਮੀ ਸੀਟ ਵਗੈਰਾ ਉਹਨੇ ਦਿੱਤੀ ਦੀ ਹੈ ਜਿਹੜੀ, ਹੋਰ ਵੀ ਕਾਫੀ ਜ਼ਿਆਦਾ ਸਬਸਿਡੀਆਂ ਸਾਨੂੰ ਜਿਹੜੇ ਡਿਪਾਰਟਮੈਂਟ ਐਗਰੀਕਲਚਰ ਰਾਹੀਂ ਦਿਆ ਕਰਦਾ, ਅਤੇ ਇਹਦੇ 'ਚ ਮੈਂ ਬੈਂਗਣ ਦੀ ਪਨੀਰੀ, ਟਮਾਟਰ ਦੀ ਇਹ ਲਾਈ ਦੀ ਹੈ ਜੀ, ਅਤੇ ਇਹ ਜਿਹੜੀ ਹੈ ਲੋਕਾਂ ਕੋਲ, ਆਮ ਲੋਕਾਂ ਕੋਲ ਮੇਰੀ ਕੋਈ 15-20 ਦਿਨ ਜਿਹੜੀ ਪਹਿਲਾਂ ਚੱਲੀ ਜਾਣੀ, ਮਹੀਨਾ ਕੁ ਪਹਿਲਾਂ ਚੱਲੀ ਜਾਣੀ ਹੈ, ਉਹਦੇ ਕੰਨੇ ਜਿਹੜੇ ਕਾਫੀ ਪੈਸੇ ਜਿਹੜੇ ਬਟੋਈ ਜਾਣੇ ਨੇ ਵੱਧ ਪਹਿਲਾਂ ਜਿਹੜੇ, ਬਾਅਦ 'ਚ ਜਿਹੜਾ ਭਾਅ ਥੋੜ੍ਹਾ ਮੰਦਾ ਹੋ ਜਾਂਦਾ ਜੀ, ਆਮ ਸਬਜ਼ੀ ਜਿਲ੍ਹਾ ਹੋਈ ਭਾਅ ਮੰਦਾ, ਉਹਦੇ ਕੰਨੇ ਬਾਅਦ 'ਚ ਜਿਹੜਾ ਮੰਦਾ ਹੋ ਜਾਂਦਾ, ਇਹਦੇ ਜਿਹੜੀ ਤੇਜ਼ੀ 'ਚ ਸ਼ੈਲ ਵਿਕੀਆਂ ਨੇ, 4 ਪੈਸੇ ਜਿਹੜੇ ਸ਼ੈਲ ਬਣੀਆਂ ਨੇ ਜਿਹੜੀ ਜੇਠੀ ਲਾਣੇ ਕੰਨੇ, ਇਹਦੇ 'ਚ ਡਿਪਾਰਟਮੈਂਟ ਐਗਰੀਕਲਚਰ ਜਿਹੜੀ ਬਹੁਤ ਜ਼ਿਆਦਾ ਮਦਦ ਕਰਦਾ ਸਰ, ਜਿਹੜੇ ਡਾਕਟਰ ਸਾਹਿਬ ਨੇ, ਖਜੂਰੀਆ ਸਾਹਿਬ, ਹੋਰ ਕਾਫੀ ਇੱਧਰ ਜੇਸੀ ਰਹਿਣਾ ਜਿਹੜੇ ਸਾਡੇ ਇੱਧਰ ਏਓ ਮਿਸ਼ਰੀ ਵਾਲਾ, ਅਤੇ ਬਹੁਤ ਜ਼ਿਆਦਾ ਇੱਥੇ ਸਾਡੇ ਟਾਈਮ ਟਾਈਮ ਸਾਡੀ ਆਉਣੀ ਹੈ, ਪਤਾ ਲੈਂਦੇ ਨੇ ਸਾਡਾ, ਅਤੇ ਪੂਰਾ ਬਾਕੀ ਹੁਣ ਜਿਹੜੀ ਵਰਖਾ ਵਗੈਰਾ ਪਈ ਹੈ ਇਹਨੇ ਬੜਾ ਜ਼ਿਆਦਾ ਸਾਰਾ ਨੁਕਸਾਨ ਹੋਇਆ, ਸਾਡਾ ਐਨ ਵਗੈਰਾ ਜਿਹੜੀ ਪਈ ਹੈ, ਗੋਭੀ ਵਗੈਰਾ ਖਰਾਬ ਹੋਈ, ਅਤੇ ਕਾਫੀ ਫਸਲਾਂ ਜਿਹੜਾ ਨੁਕਸਾਨ ਜਿਹੜਾ। ਇੱਕ ਗੱਲ ਜੀ, ਹੁਣ ਨੁਕਸਾਨ ਦੀ ਗੱਲ ਕਰਾਂ ਕਰਦੇ, ਕ੍ਰਾਪ ਇੰਸ਼ੋਰੈਂਸ ਦੀ ਗੱਲ ਚੱਲੀ ਸੀ ਪਹਿਲੇ, ਕਿਆ ਉਹ ਕਰਦੀ ਅੱਜ? ਨਹੀਂ ਸਰ ਹੁਣ ਕੋਈ ਨਹੀਂ, ਪਹਿਲਾਂ ਉਹਨੇ ਆਖਿਆ ਕਿ ਆਲੂ ਵਗੈਰਾ ਕਰਕੇ, ਬਾਅਦ 'ਚ ਉਹ ਵੀ ਕੰਪਨੀਆਂ ਜਿਹੜੀਆਂ ਆ ਜਾਂਗੀਆਂ ਹਨ, ਅਤੇ ਕੋਈ ਇੰਸ਼ੋਰੈਂਸ ਨਹੀਂ ਇੱਥੇ ਹੋਈ ਕਰਦੀ ਹੈ ਸਾਡੇ ਜੀ। ਦੋਸਤੋ ਗੱਲ ਸੱਚੀ ਹੈ ਵੀ ਕਿਸਾਨ ਜਿਹੜਾ ਮਿਹਨਤ ਕਸ਼ ਹੈ, ਮਿੱਟੀ ਕਨੇ ਮਿੱਟੀ ਹੋਈ ਹੈ, ਉਸ ਮਿੱਟੀ 'ਚ ਸੋਨਾ ਪੈਦਾ ਕਰਦਾ, ਪਰ ਜਿਲ੍ਹਾ ਕੁਦਰਤੀ ਉੱਪਰ ਰਹਿਮੇ ਸ਼ਾਹ ਦੀ ਰਹਿਮ ਕੁਸਾ ਵੇਲੇ ਉਲਟੀ ਪਈ ਆ, ਤਾਂ ਉਹ ਸਾਰਾ ਕੁਛ ਜਿਹੜਾ ਇਹਦਾ ਸੋਨਾ ਧਰਤੀ ਕੋਲ ਬਾਹਰ ਆਏ ਦੇ ਵੀ ਉੱਤੋਂ 'ਚ ਹੀ ਆਉਂਦਾ ਹੈ। ਜੇ ਪਿਛਲੇ ਦਿਨ ਅਸੀਂ ਦੇਖਿਆ ਭਾਈ ਬੜੀ ਭਾਰੀ ਵਰਖਾ ਅਤੇ ਕੰਨੇ ਐਨ ਪਈ, ਉਹਦੇ ਕੰਨੇ ਦੀ ਖੜੋਤੀ ਦੀਆਂ ਫਸਲਾਂ ਜਿਹੜੀਆਂ ਉਹ ਨੁਕਸਾਨ
और ये मेहनत करग तो साढ़े ढिड भरूंगन अस खागे के भाई जी किसान अपने खेतर च अनाज नहीं लाग फसल नहीं लाग सब्जियां नहीं लाग तो फल नहीं लाग साढ़े शहर च बैठे दे चुल्हे नहीं बली सकते। एक गलबात का सरिस्ता दोस्तों सांझो करदा ग्राम पंजोड़ का ग्रां की और सैर करने और किश लभदा वह भी तुहाडे कन्ने सांझ करने की कोशिश करने। दोस्तों ग्रां के माणू खड़ोते हैं आपू बच्चे एकजुट होते हैं एकता उन्हें लभा करती है उन्हें कने गल कत करिए उन्हें मन की गल भी थोड़े तक पहुँचाने की कोशिश करने। भाई जी क्या नाम थोड़ा? हाँ जी मेरा नाम रामपाल शर्मा जी। रामपाल जी सुने भाई अहुदा भी थोए दा पैंची? हाँ जी पैंची का जी। किन्ना चिर हुई तुसे इस ग्रां की सेवा करते? डेढ़ साल हुई है जी। पैंची कोला पहले भी दूंगा ग्रां की सेवा करदे? नहीं पहले तो चलो इयां आम जियां है हुण जदूंगा वैसे बोझ पेदा आदूंगा काम काज करा करने। की काम धंधा इहदे अलावा होर करदे तुसीं? होर जिम्मेदारी दा। जिम्मेदारी दा? हाँ जी। एक खास गल है भाई हुण रो रासे मते ग्रां दे विच जे कुसा दा बिंद कम होई आ ते फीतिया नहीं लगदी। लगदी सही गल है। ते जे कुसा दा रही आ ते संगी न्यू पंच तक जांदा जांदा सही गल। कैसा महसूस हुंदा ए जिहड़ा राजनीति दा सफर? नहीं है ते थोड़ा मुश्किल क्योंकि सारे बंदा खुश ते करी नहीं सकदा जी। ते जे हिसाब दे साडा काम काज चला करदे न उह वैसे ठीक ठाक चला दे जी। कि इह गली तुसीं दिखा रहे हो इह बणा रहीआं ने साडे वीडियो साहब जिहड़े ने बड़े अच्छे ने जी। जेई साहब भी बड़े अच्छे ने उन्हें ग्राम सेवक न खासकर जो साढ़े सरपंच न वो पहली बारी भी इलेक्शन जीते हैं तो हूँ दूई बारी जीते जी। और जो दूई बारी जितना पहली बारी जो जितना ना वो अलग गल है जो दूई बारी जितना वो बड़ी क्योंकि जिन्हें अठ साल लोगों की सेवा की फिर उन्हें वोट ले कि पैसा अज तक पंचायत की जो मिले असें बी डी ओ साहब ने 20 लाख रुपया दिता है पंचायत घर वास्ते जो काम महीना हो लगे तक पलैंथ गए भरोचा वैसे जी। और गलियां भी जो काफी पैसे लभे वैसे जिन्ने असें पैसे लभे ने कम साढ़े को ज्यादा है अस तो इन्हें अगर ये बेनती करने कि ज्यादा को ज्यादा पैसे दते जा। एक हूँ जिया चेयरमैन चुनोए हर पंचायत जुडिशरी जी पावर है उन्हें दी गई है? नहीं साढ़े अजय नहीं चुने। थोड़ा नहीं चुनोए? नहीं चुनोए। अगर वो की पावर थोड़े हथे च आवे हाँ जी जी ग्रां के लड़ाई झगड़े अपने विकास वास्ते अपने ग्रां का प्रतिनिधित्व दिता जी आखा करते अज इनकी जो पैसा थोआ करता पंचायत की अपनी जो हलका है उसकी डिवेलप करने वास्ते अजय बी डी ओ साहब तो ज्यादा दया करते पर जिनी जरूरत है वह घट है जरूरत ज्यादा पैसा घट है अगे देखना कि विकास कर सकते सही मैंने पैसा पंचायत के थ्रू लगे तो ग्रां का विकास हो सकता पर अज पैसा लाने वाली होर मती सारी एजेंसियां जियां अजकल मनरेगा योजना जी केंद्र सरकार ने लाई दी है ग्रां के लोग काम करते ग्रां के लोगों के पैसा थोड़ा उद्दे कने रोजगार भी मिलता विकास भी होता और कुछ माणू खड़ोते उन्दे कने भी गल कत करने उन्दे मना की गल भी तुहाडे कन्ने सांझ करने की कोशिश करना। भाई जी क्या नाम तुहाडा? मेरा यशपाल सिंह नाम है। यशपाल जी क्या काम धंधा करदे? मैं आर्मी च सर्विसमैन हां सर्विस करी आया। नौकरी जिहड़ी है तुस देश दी सेवा करी आए ते हुण घर दी मतलब अपने खेतीबाड़ी दी जी जी काम करदे पए आ। एक गल जिहड़ा सारा पुराना संस्कृति ही पुराना रौण बौण हा पुराना भाईचारा क्या वो अज है? वो अज नहीं जिहड़ा जी बिल्कुल खत्म हो चुका दा। की वजह समझदे हो भई वो भाईचारा जिहड़ा साडा दूर होआ करदा? कि कुसा भी व्यक्ति कोल अजकल के टाइम नहीं है पहला नंबर। नंबर दो हाइपर टेंशन बहुत ज़्यादा है टेंशन की वजह करने बंदे को बोन खड़ोन नहीं है जी। और पैसे की जी वैल्यू नहीं है और इस करिए एक दूसरे पिछे दौड़ा दौड़ी लगी दी है बड़ी। आर्मी च नौकरी करते हुए पूरे देश का भ्रमण करने का मौका मिलता जी पर अपने ग्रां की मिट्टी जिथे जन्म लेता हुआ जी जिथे बचपन खेडे वो भुलता नहीं है? नहीं भुलता जी। के चेता आता है के यादा आदि हैं जल्द तुम बहर कुतै अपनी रियासत और कुसा च काम करते? ज़्यादा ही अपने ग्रां दियां पिंडां दियां गलियां और ये सब याद आंदा हा दिखना उत्थे बाहर हर चीज़ का अलग अलग माहौल हुंदा हा।
और इथों का कुछ अलग कल्चर है। बचपन दी टपकोलियां जिहड़ियां खास करी है ओ नहीं भुलदियां भाई जिथे मर्जी भुलदियां जिहड़े और आपू विच न्याणे किट्ठे होइए खेडदे ने ओ खेडां नहीं भुलदियां। और अज तों 40 साल पहले जिहड़ा इथों दा मतलब साडा कल्चर है अज भी ओही है, कोई डिवेलपमेंट मतलब नहीं है ना। जानी कि साडे कोल बॉर्डर एरिया तो देखो टोटल 2 किलोमीटर डिस्टेंस नहीं होना है जी, पर कैटेगरी इत्थे साडे कोल कोई नहीं है। कैटेगरी जानी कोई भी साडा बच्चा सर्विस कैटेगरी जिहड़ा तुसा जी हां जी हां जी बेकार उन्हें कोई फैसिलिटी नहीं है। और जिसले भी वो कुदा खड़े होंदे ने इंटरव्यू वास्ते जां अपने डॉक्यूमेंट जमा कर देन तो उसले उन्हें वो करी देन तुहाडी कैटेगरी नहीं है, तुहाडे नंबर इन्हें पॉइंट नहीं बनते हैं, पॉइंट नहीं बनते। दोस्तों एक ग्राई लोकें दा खास करिए जिहड़े बार्डर दे तरफ रौहने वाले लोग ने उंदा यह दुखड़ा हुंदा भई जिले कुदा बिंद टुक भड़ूकी बार्डर पर होंदी ते टिंड बोरी चुकी है इन्हें नठने पौंदा, विस्थापित होई है कुदा होर जगह इन्हें बछाने पाने पौंदे। पर इस वास्ते अगर LOC वाली कैटेगरी गवर्नमेंट ने लाए दी है तो फिर हर एक ग्रां की बराबर होनी चाहिए जिहड़ा बार्डर जिले दे विच खास करिए बार्डर क्षेत्र च रवा करता है। इस ग्रां कन्ने अगर कोई त्रुटि रही है जां जिहड़े मौजूदा अधिकारी हैं अपना जिले सर्वे किया उहदे विच नहीं ले रहा तो अस चाहते हैं अपने चैनल के माध्यम कन्ने इंदा भी कोई सोचना चाहिए, इन्हें भी वो हिस्सा लभना चाहिए जिहदे कन्ने इस ग्रां के नौजवानों की नौकरियां लभन। एक गल्लबात दा सिरिस्ता सांझा करदा दोस्तों ग्रां दी होर सैर करने और को सारा मन टटोलिए उंदे मन दी गल भी तुहाडे कन्ने सांझ करने दी कोशिश करनी। चाचू के नाम है तुहाडा? मेरा नाम संसारचंद शर्मा है। संसार जी की काम धंधा करदे रहे अपने जवानी वेले? जवानी वेले अपनी जिम्मेदारी की असें, कोई नौकरी पेशा तो नहीं? नौकरी पेशा कोई नहीं, तो हम माड़ी जी दुकान है साढ़े को। एक गल जियाँ वो पुराना वेला चेता किया जा जी, पुराना जे कुतै जानी जाना त्रै त्रै दिन जानिया रहनिया जी, बिस्तरे घर बनिए लेने जी, तो फिर उत्थे जाइए आओ भगत जी होंगी ही उसी दिखिए मन खुश हो जाता। बिल्कुल बिल्कुल, कमन कन्ने गिदे होने शेपा करने वाले कन्ने जा दे, पग्गां बनाने वाले कन्ने जा दे, ते टिक्के लवाने वाले कन्ने बखरे जा करदे, वो दिन ध्याड़ी अज चेता करचै ते अज तुसें के महसूस हुंदा? उस दिन दा ते अज दिन दा बड़ा फर्क है पूछदे जी। जिस वेले पहले अस बराती जांदे हुंदे हां ते पहले कम्मां लै जांदे कोई ब्याह हुंदा हा ते हफ्ता पहले सनांदे हां वी कपड़े सै लिओ नवें अपने जी, जानी जाना जो जी, तो फिर अपना उह सूट साट सिआंदे रहना, बूट पर लैंदे रहना, तो जिसले बराती तैयार होना तो पहले वो घर तैयार हो जाना, फिर कन्ने जो कमन गए खासकर नाई जरा ना जी, तो जिसले उत्थे बराती पौंदे हे ना जंदे चाह डूना लभना, चाह लभनी दूए दिन जो चाह बोनी तो नाई ने क्या करना, पहले वो जिसले तैयार शैर होना तो पग्गां बननी जिसले तो उन्हें वो शीशा फेरना अगर कि क्या तुम ठीक ठाक है वो बने बनाए अपने नहीं जी, या उबा नहीं कुछ दाड़ी चढ़ी रही है मेरा लिखा, तो उस वेलै मतलब बड़ा बेहियै संदोख ने रुट्टी खंदे हे जेहड़ी कुसै भी बनाई दी होनी अपने आसे चंगी गै बनाई दी होनी ना उन्हें जी, तो मजा आ जांदा आनंद आ जांदा खाने का। तो अज उस जमाने को लिए त्रै दिन रौहना दो दिन रौहना मतलब कुसै दी मतलब त्रै रखदा नहीं, दो है गै वापस ही फिर पजा के आने करना, दाज दान आना करना, डोली आनी करना, तो इतने आने फिर हम घर आने को चाप छाप दूए दिन जो कुछ करना होंगे अपने मतलब जथाशक्ति करते हैं। तो अजकल के जमाने भी परिवर्तन यह दिखा भी बस जी एक बारी हेठ चढ़ी बरात आई जी, चलना को घर के 9-10 बजी जाता, अगले दिन 11 बजे पुजना, तो एक हार चढ़ी टेबल पर पाने किस कुहा पर मरे हर दिखा कुहा पर ताल डुली दी ते कुहा पर चौल डुले, तो जो टिक्किया लगे वो टिक्किया खाई जा करता, जिसे कोई चौल लगे वो चौल खाई उसी सलाद में पता करनी कुछ लगे भी है नहीं लगे। अपने मुंह चरी लो जो कि चरना तो कुहा पुछना भी तुम्हें कितों होया कि नहीं थोया, पर बाहर लोग जेहड़े जूठ मीठ का बड़ा परेज करते हैं, अज उऐ कड़छी जी एक प्लेटा ही लगा दी उऐ दूई की लगा कर दी, पर पुराने बरतावे जेहड़े है 20 दे विच बेहिए बड़े तहमत पाइए अपने पजामे जिस वेला पुराने जमाने कोई जाग हुंदा हा ना कुदा जी, तो उत्थे हुंदा खास कर जिहड़े ब्राह्मण सभा जिहड़े पहले बेही जांदे ते फिर जिहड़े पूरे लोग बेही आने ना तो उंदे इक धोती वाला उठना उन्हां सारे डंडे दी कार मारनी, कार मारनी उहदे विच कोई वादा नहीं,
ਜਿਹੜੇ ਕੋਈ ਬਾਅਦ 'ਚ ਲੋਕ ਆਉਣ ਉਹ ਸਾਈਡ ਬਹਿ ਜਾਣ, ਜਿਸ ਵੇਲੇ ਉਹ ਪ੍ਰਿਆ ਖਾਈਆ ਉੱਠਿਆ ਅਤੇ ਫਿਰ ਉਸ ਪੱਤੇ ਸਾਫ਼ ਕਰੀਏ ਦੂਏ ਕੇ ਬਾਹੁਣਿਆਂ ਮੌਕਾ ਦੇਣਾ। ਮਤਲਬ ਕਿਆ ਕੁਛ, ਜਿੰਨਾ ਪ੍ਰਿਆ ਲੱਗਣਾ ਧੋਤੀ ਲਾਈਏ ਲੱਗਣਾ, ਸੁੱਚੇ ਕੱਪੜੇ ਪਾਈਏ ਲੱਗਣਾ। ਉਸ ਵੇਲੇ ਮਤਲਬ ਕਿ ਬਰਕਤ ਵੀ ਹੁੰਦੀ ਸੀ, ਜਿਸ ਪਾਸੇ ਕੋਈ ਰਸੋ ਲੱਗੀ ਉਹਨੇ ਜਿੰਨਾ ਮਰਜ਼ੀ ਖਿਲਾਈ ਜਾਓ, ਜਿੰਨਾ ਮਰਜ਼ੀ ਦੇਈ ਜਾਓ, ਮੁੱਕੜੀਆਂ ਨਹੀਂ ਆਉਂਦੀ। ਅੱਜ ਕੱਲ੍ਹ ਤਾਂ 3-3 ਸਾਲ ਜੀ ਫਟਦੇ ਵੱਜੀ ਜਾਂਦੇ, ਤੈਨੂੰ ਪਤਾ ਨਹੀਂ ਲੱਗਦਾ ਤੇ ਜਾਂ ਭੂਤ ਖਾਈਏ ਬੰਦੇ ਖਾਈਏ ਪਤਾ ਨਹੀਂ ਕੱਖ ਵੀ ਲੱਗਦਾ ਜੀ। ਇਹ ਅੱਜ ਕੱਲ੍ਹ ਜ਼ਮਾਨੇ ਹਾਲ ਹੈ ਬਿਲਕੁਲ। ਦੋਸਤੋ ਗੱਲ ਸੱਚੀ ਹੈ, ਬਜ਼ੁਰਗਾਂ ਕਨੇ ਗੱਲ ਕਰੋ ਤੇ ਵੀ ਪਤਾ ਲੱਗਦਾ ਭਾਈ ਸਾਡੀ ਸੱਭਿਅਤਾ ਸਾਡੀ ਸੰਸਕ੍ਰਿਤੀ ਕਿਹੀ, ਕਿੰਨਾ ਇੱਜ਼ਤ ਮਾਣ ਕਨੇ ਉਸ ਬਰਾਤੀ ਦੀ ਘਰ ਬਿਠਾਈਏ ਲੋਕ ਜਿਹੜੇ ਰੋਟੀ ਖਿਲਾਉਂਦੇ। ਪਰ ਰਾਤੀ ਬਰਾਤੀ ਜਾਣਾ ਦੂਏ ਦਿਨ, ਜਿਲ੍ਹਾ ਹੁੰਦੀ ਦੂਏ ਦਿਨ ਧਾਮ ਹੁੰਦੀ ਤੇ ਪੂਰੇ ਗ੍ਰਾਂ ਦੇ ਲੋਕਾਂ ਕਨੇ ਵਾਕਫੀ ਵੀ ਬਣਦੀ ਭਾਈ ਕਿਸ ਗ੍ਰਾਂ ਦਾ ਬਰਾਤ ਕਿਸ ਗ੍ਰਾਂ 'ਚ ਆਈ ਹੈ। ਆਪੋ ਵਿੱਚ ਲੋਕਾਂ ਨੇ ਗੱਲਾਂ ਬਾਤਾਂ ਕਰਨੇ ਉਹ ਰਿਸ਼ਤੇ ਵੱਧਦੇ। ਅੱਜ ਅੱਧੀ ਰਾਤੀ ਦੀ ਜਿਹੜੀ ਜਾਨੀ ਚੜ੍ਹਦੀ ਅਤੇ ਰਾਤੋਂ ਰਾਤ ਵਾਪਸ ਆਉਣਾ, ਕਿਸੇ ਦਾ ਇੱਕ ਦੂਏ ਦਾ ਪਤਾ ਨਹੀਂ ਹੁੰਦਾ ਭਾਈ ਘਰਾਂ ਦੇ ਕਿਹੜੇ ਨੇ ਅਤੇ ਮਹਿਮਾਨ ਕਿਹੜੇ ਨੇ। ਸਾਰੇ ਇਕੱਲੇ ਲੱਗੇ ਦੇ ਅਤੇ ਬਰਤਾਨੇ ਵਾਲੇ ਲੱਗੇ ਦੇ ਬਹਿਰੇ, ਜਿਹਨੇ ਸੁਣਨਾ ਕੱਖ ਨਹੀਂ ਉਹ ਬਹਿਰੇ ਬਰਤਾਨੇ ਹੀ ਲੱਗੇ ਦੇ ਵਰਦੀਆਂ ਪਾਏ ਲੈ ਦੀਆਂ। ਪਰ ਉਹ ਸੰਸਕ੍ਰਿਤੀ ਅੱਜ ਅਗਰ ਚੇਤਾ ਕੀਤੀ ਜਾ, ਉਹ ਦਿਨ, ਉਹ ਮਿਠਾਸ ਲੋਕਾਂ ਦੀ, ਉਹ ਖਾਣੇ ਦਾ ਤਰੀਕਾ, ਉਹ ਬਰਤਾਨੇ ਦਾ ਤਰੀਕਾ, ਅਤੇ ਅੱਜ ਦੇਖੀਆ ਡਾਢਾ ਰੋਹ ਚੜ੍ਹਦਾ ਹੈ। ਇਹ ਗੱਲਬਾਤ ਦਾ ਸਿਰਸਤਾ ਦੋਸਤੋ ਸਾਂਝੀ ਕਰਦਾ ਗ੍ਰਾਮ ਪੰਜੋੜ ਦਾ। ਹੁਣ ਗ੍ਰਾਂ ਦੀ ਅਗਲੀ ਸੰਸਕ੍ਰਿਤੀ ਸਾਂਝੀ ਕਰਨੇ ਤਾਂ ਮੈਂ ਪਹਿਲੇ ਇੱਕ ਨਿੱਕੀ ਜਿਹੀ ਬ੍ਰੇਕ। ਕਦੇ ਆਓ ਸਾਡੇ ਗ੍ਰਾਂ ਦੇ ਪ੍ਰਾਯੋਜਕ ਨੇ ਜੰਮੂ ਕਸ਼ਮੀਰ ਨਿਊਜ਼ ਪੁਆਇੰਟ। ਝੂਠੇ ਦੇ ਮਨ ਚੁੱਭਣੇ ਅਸ ਕੰਡੇ ਦੀ ਨੋਕ, ਸਾਡੇ ਸਾਹ ਛੱਪਦੇ ਫਿਰਨ ਬਿਜਨ ਜ਼ਮੀਰਾ ਲੋਕ। ਬ੍ਰੇਕ ਦੇ ਬਾਅਦ 'ਚ ਦੋਸਤੋ ਤੁਹਾਡਾ ਇੱਕ ਵਾਰੀ ਪੀ ਸਵਾਗਤ ਹੈ। ਅੱਜ ਸੰਸਕ੍ਰਿਤੀ ਸਾਂਝੀ ਹੋਇਆ ਕਰਦੀ ਹੈ ਗ੍ਰਾਂ ਪੰਜੋੜ ਦੀ, ਅਤੇ ਦੋਸਤੋ ਨਿੱਕੀ ਨਿੱਕੀ ਆਵਾਜ਼ ਪਵਾ ਕਰਦੀ ਹੈ, ਗੀਤ ਸੰਗੀਤ ਹੋਇਆ ਕਰਦਾ। ਆਓ ਫਿਰ ਉਹ ਗੀਤ ਸੰਗੀਤ ਵੀ ਤੁਹਾਡੇ ਕਨੇ ਸਾਂਝ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਬਾਕੀ ਸੰਸਕ੍ਰਿਤੀ ਵੀ ਸਾਂਝ ਕਰਦੇ ਹਾਂ। ਪੀਪਿਆਂ ਦੀ ਬੈਂਗੀ ਲੈ ਕੇ ਪਾਣੀ ਅੱਗੇ ਚਲੀ ਹਾਂ, ਟੈਂਕੀ ਹੋ ਗਈ ਖਾਲੀ ਪਾਣੀ ਕੰਢੀ ਦਾ, ਬੜਾ ਸਿਆਪਾ ਆਖਦੇ ਪਈ ਕੰਢੀ ਦਾ। ਇਹ ਜਿਹੜਾ ਗੀਤ ਸੁਣਾ ਕਰਦੇ ਦੋਸਤੋ, ਇਸ ਗੀਤਾਂ ਦੇ ਵਿੱਚ ਗੱਲਾਂ ਵਾ ਕਰਦੀਆਂ ਕੰਢੀ ਦੇ ਰੌਣ ਪਾਉਣ ਦੀਆਂ। ਪਰ ਅੱਜ ਤਾਂ ਅੱਜ ਖਲਕੇ ਇਲਾਕੇ 'ਚ ਇੱਥੇ ਤਾਂ ਪਾਣੀ ਇੰਨਾ ਤਰ ਹੈ ਕਿ ਹਰ ਘਰ ਮੇਰੇ ਖਿਆਲ 'ਚ ਨਲਕਾ ਲੱਗਿਆ ਦਾ। ਪਰ ਕੰਢੀ ਦੇ ਇਲਾਕੇ ਦੀ ਨੂੰਹ ਇਸ ਗ੍ਰਾਂ 'ਚ ਆਈ ਦੀ ਹੋਇਆ, ਉਹਦੇ ਦੁੱਖੜੇ 'ਤੇ ਅਜੇ ਵੀ ਮਾਣਾ ਝੋਣਾ ਆਪਣਾ ਪਈ ਉਹ ਬਚਪਨਾ, ਅਤੇ ਖਾਸ ਕਰੀ ਉਹ ਜਿੰਨੇ ਚਿਰ ਤੱਕ ਵਿਆਹ ਨਹੀਂ ਹੋਇਆ ਇੰਨੇ ਚਿਰ ਤੱਕ ਦਰੋਗੜ ਸਿਰਾ ਪਰ ਕਰਾਉਂਦੀ ਹੀ ਪੇਦੀ। ਇੱਕ ਨੂੰਹ ਬੈਠੀ ਹੈ ਕੰਢੀ ਦੇ ਇਲਾਕੇ ਦੀ, ਉਹਦੇ ਕਨੇ ਗੱਲਕੱਤ ਕਰੀਏ, ਇਹਦੇ ਮਨਾਂ ਦੀ ਗੱਲ ਵੀ ਤੁਹਾਡੇ ਕਨੇ ਸਾਂਝ ਕਰਨ ਦੀ ਕੋਸ਼ਿਸ਼ ਕਰਨੇ ਆ। ਕੀ ਨਾਂ ਜੀ ਤੁਹਾਡਾ? ਮੇਰਾ ਨਾਮ ਮਧੂ ਸ਼ਰਮਾ। ਮਧੂ ਜੀ, ਨਾਂ ਤੇ ਸ਼ਬਦ ਹੁੰਦਾ ਸ਼ਹਿਦ ਦਾ ਨਾਂ ਹੁੰਦਾ ਮਧੂ, ਪਰ ਸ਼ਹਿਦ ਤੇ ਬੜਾ ਮਿੱਠਾ, ਪਰ ਅੱਜਾ ਕੱਲ੍ਹ ਨੂੰਹਾਂ ਇੰਨੀਆਂ ਮਿੱਠੀਆਂ ਨਹੀਂ। ਉਹ ਤੇ ਆਪਣੇ ਆਪਣੇ ਮਨੇ ਦੀ ਗੱਲ ਹੈ, ਕਈ ਮਿੱਠੀਆਂ ਵੀ ਹੁੰਦੀਆਂ ਤੇ ਕਈ ਨਹੀਂ ਵੀ ਹੁੰਦੀਆਂ, ਨਾਂ ਤਾਂ ਉਹਦੇ ਵਿੱਚ ਕੋਈ ਨਹੀਂ ਹੁੰਦਾ। ਪਰ ਜਿਸ ਮੱਖੀ ਨੇ ਉਹ ਸ਼ਹਿਦ ਇਕੱਠਾ ਕਰਦੀ ਹੈ, ਡੰਗੋ ਵੀ ਚੱਲ ਜਰੀਲਾ ਲੱਗਦੀ ਹੈ। ਉਹ ਤੇ ਹੈ, ਉਹਦਾ ਆਖਣ ਦਾ ਮਤਲਬ ਜੇ ਅੱਗੋਂ ਪਿਆਰ ਮਿਲਿਆ ਤੇ ਸ਼ਹਿਦ ਦੇਣਾ ਤੇ ਨਹੀਂ ਮਿਲਿਆ ਤੇ ਡੰਗੂ ਗੜਾ ਲਾਣਾ। ਹਾਂਜੀ, ਨਹੀਂ ਨਹੀਂ ਉਹ ਤੇ ਆਪਣੇ ਸਮਝ ਹੁੰਦੀ ਹੈ, ਕਈ ਤੇ ਨਾਂ ਪਿੱਛੇ ਦੇ ਕਿਸ਼ ਨਹੀਂ ਹੁੰਦਾ, ਕਈਆਂ ਦਾ ਨਾਂ ਮਧੂ ਹੁੰਦਾ ਤੇ ਉਹ ਮਿੱਠੀਆਂ ਤੇ ਹੈ ਨਹੀਂ ਹੁੰਦੀਆਂ। ਗੱਲ ਉਹ ਚਲਾ ਕਰਦੀ ਹੈ। ਇੱਕ ਗੱਲ ਤੁਹਾਡੇ ਨਾਲ ਖਾਸ ਕਰੀਏ ਵੀ
ਹੁਣ ਗੀਤਾ ਵਿੱਚ ਬੋਲਾਵਾ ਕਰਦੇ ਬੜਾ ਸਿਆਪਾ ਕੰਢੀ ਦਾ ਹਾਂਜੀ ਉਹ ਕੰਢੀ ਦੇ ਵਿੱਚ ਆਪਣਾ ਬਚਪਨ ਦੇਖੇ ਦਾ ਚੇਤਾ ਆਉਂਦੀਆਂ ਦਰੋਗੜਾ ਹਾਂਜੀ ਹਾਂ ਕੰਢੀ ਤੇ ਪਹਿਲੇ ਤੇ ਕੰਢੀ ਗਿਆ ਸੀ ਪਾਣੀ ਨਿਖਾ ਹੁੰਦਾ ਅੱਜ ਕੱਲ੍ਹ ਦੇ ਉੱਥੇ ਬਥੇਰਾ ਪਾਣੀ ਹੋਈਦਾ ਹੈ ਪਹਿਲੇ ਤੇ ਨਿਹਾ ਪਾਣੀ ਹੁੰਦਾ ਪਹਿਲੇ ਸੁਣਾਉਂਦੇ ਨੇ ਸਾਡੇ ਘਰ ਕਿ ਬੜੀ ਬੜੀ ਦੂਰ ਆ ਪਾਣੀ ਆਉਣਾ ਦਾਦੀ ਮਾਮੇ ਬੁਰਾ ਵੇਲਾ ਦੇਖੇ ਦਾ ਹਾਂ ਉਹਨੇ ਦੇਖੇ ਦਾ ਕਿ ਅਸੀਂ ਹੈ ਨਹੀਂ ਦੇਖੇ ਦਾ ਹੁਣ ਤੇ ਅੱਜ ਕੱਲ੍ਹ ਦੇ ਟਿਊਬਵੈਲ ਬਣੀ ਦੇ ਨੇ ਟੈਂਕੀਆਂ ਬਣੀ ਨੇ ਪਾਣੀ ਘਰ ਘਰ ਹੈ ਜੇ ਬੱਤੀ ਬੰਦ ਵੀ ਹੋਈ ਆ ਤੇ ਗੱਡੀਆਂ ਜਾਂਦੀਆਂ ਨੇ ਖਸਮ ਪਜਾਮਾ ਪਾਈਏ ਦਫ਼ਤਰ ਪੈਂਟ ਕੀਆਂ ਧੋਵਾਂ ਪਾਣੀ ਤੰਗੀ ਦਾ ਉਹ ਵੀ ਹੋ ਸਕਦਾ ਜਿਲ੍ਹਾ ਕੋਈ ਕੰਮ ਕਰਨ ਦਾ ਕੋਈ ਨਹੀਂ ਹੋਇਆ ਭਾਈ ਮਨ ਤੇ ਆਖਣਾ ਭਾਈ ਪਾਣੀ ਤੰਗੀ ਦਾ ਉਹ ਵੀ ਹੋ ਸਕਦਾ ਬਹਾਨਾ ਵੀ ਦੇ ਬਹਾਨਾ ਤੇ ਵੀ ਹੈ ਸਰਕਾਰ ਨੇ ਤੇ ਕੋਸ਼ਿਸ਼ ਕੀਤੀ ਅੱਜ ਕੰਢੀ ਦੇ ਵਿੱਚ ਵੀ ਪਾਣੀ ਪਜਾਏ ਦਾ ਪਰ ਉਹ ਜਨਾਨੀਆਂ ਦਾ ਥੋੜਾ ਰਹੀਆਂ ਨਹੀਂ ਗਾਣਾ ਕੁਦਰ ਪਹਿਲੇ ਦਾ ਬਣਦਾ ਹੋਗਾ ਨਾ ਹੁਣ ਗਾਣਾ ਸ਼ੁਰੂ ਕੀਤਾ ਅੱਗੇ ਸੋਹਣੀ ਸੋਹਣੀ ਗਾਣਾ ਤੇ ਕੁਦਰ ਪਹਿਲੇ ਦਾ ਇੱਕ ਗੱਲ ਹੈ ਜਿੱਲੇ ਗਾਣਾ ਬਣਿਆ ਹਾਂ ਉੱਲੇ ਇੰਨੀਆਂ ਜਨਾਨੀਆਂ ਜਿਹੜੀ ਕੰਮ ਵਾਲਾ ਦੂਰ ਨਹੀਂ ਨੱਠਦੀਆਂ ਅੱਜ ਦੇ ਵੇਲੇ ਦੀਆਂ ਨਹੀਂ ਉਹ ਤੇ ਗਾਣਾ ਤੇ ਪਹਿਲੇ ਦਾ ਗਾ ਬਣੇ ਦਾ ਹੈ ਇੱਕ ਗੱਲ ਹੁਣ ਸੱਚੋ ਸੱਚ ਦੱਸਣਾ ਧਰਮਾ ਮਾਨਿਆ ਕਰਨੇ ਹਾਂਜੀ ਸੱਸੂ ਦੀ ਸੇਵਾ ਕਦੇ ਕੀਤੀ ਸੱਸੂ ਦੀ ਸੱਸ ਹੈ ਸਾਡੀ ਜਵਾਨ ਹੈ ਸੇਵਾ ਕਰਨੇ ਦਾ ਮੌਕਾ ਨਹੀਂ ਜੇਲਾ ਬੁੱਢੇ ਹੋਏ ਆਂਗਣ ਤੇ ਸੇਵਾ ਦੇ ਕਰਨੀ ਹੈ ਸਾਡਾ ਫਰਜ਼ ਬਣਦਾ ਕਰਨਾ ਤਾਂ ਫਿਰ ਸੱਸ ਕਰਾ ਦੀ ਹੋਣੀ ਹੈ ਜੇ ਜਵਾਨ ਆਏ ਸੱਸ ਆਪਣਾ ਕੰਮ ਆਪੇ ਕਰ ਲੈਂਦੇ ਨਾ ਅਸੀਂ ਕਿਉਂ ਦੀ ਸੇਵਾ ਕਰਨੀ ਜੇਲਾ ਕਰਨੇ ਵਾਲੇ ਆਂਗਣ ਹੁੰਦੇ ਬਿਰਧ ਹੋਈ ਆਂਗਣ ਦੇ ਓਲਿਆ ਤੇ ਅਸੀਂ ਕਰਨੀ ਆ ਨੂੰਹਾਂ ਪੁੱਤਰ ਕਰਦੇ ਜਿੰਨਾ ਚਿਰ ਲਾੜ ਨਿਕਲਦਾ ਕੱਢੀ ਲਓ ਉਹ ਨਹੀਂ ਕੰਮ ਤੇ ਆਹ ਨਹੀਂ ਕਰਨ ਨਹੀਂ ਦਿੰਦੇ ਆਪਣੀ ਮਰਜ਼ੀ ਹੁਣ ਦੇ ਪਹਿਲੇ ਲੋਕ ਨੂੰ ਤੁਸੀਂ ਸਮਝਦੇ ਉਹ ਬੋਂਦੇ ਹੈ ਨਹੀਂ ਆ ਜਿੰਨਾ ਕਿੰਨਾ ਹੋ ਸਕਦਾ ਇੰਨਾ ਉਹ ਕਰਦੇ ਆ ਤੇ ਆਪੂ ਵੀ ਇਹ ਸੋਚਦੇ ਭਾਈ ਜਿੰਨਾ ਜਿੰਨਾ ਕਰੀ ਲੈਣ ਇੰਨਾ ਗਾ ਜਿੰਨਾ ਚਿਰ ਸਾਨੂੰ ਸੁੱਖ ਹੈ ਹਾਂ ਉਹ ਤੇ ਹੈ ਬਾਅਦ ਚ ਆਪੂ ਕੋ ਰੁੜਗਣਾ ਹਾਂ ਨਹੀਂ ਜਿੰਨਾ ਕਰਨ ਦੇ ਇੰਨਾ ਇਹਲੇ ਵੀ ਕਰਦੇ ਨੋ ਲੇਕਿਨ ਇੰਨਾ ਜ਼ਬਰਦਸਤੀ ਹੈ ਨਹੀਂ ਕਿ ਇਹ ਕਰੋ ਤੋ ਸੇ ਕਰੋ ਪਰ ਕਦੇ ਥੱਕੇ ਮਨ ਦੇ ਘਰ ਆਈਆਂ ਕਦੇ ਗੋਡੇ ਚਿੱਕੇ ਨਾ ਗੋਡੇ ਆਏ ਤਾਂ ਕਦੇ ਨਹੀਂ ਚਿੱਕੇ ਮੰਮੀਆਂ ਇਹ ਚਿੱਕਣ ਨਹੀਂ ਦਿੰਦੇ ਹਨ ਡਰ ਲੱਗਦਾ ਹੁਣ ਆਉਣਾ ਹੀ ਚਿੱਕਣੇ ਅੱਖ ਨੂੰ ਕੋਈ ਮੜਕਾਏ ਨਹੀਂ ਉਹਨਾਂ ਜੱਕ ਲੈਣੇ ਸਿਹਤਮੰਦ ਨੂੰ ਆਵਾ ਹਾਂ ਇਹ ਗੱਲ ਵੀ ਹੋ ਸਕਦੀ ਹੈ ਕਿ ਆਖਦੇ ਦਬਾਣੇ ਲਈ ਕਿ ਗਲਣ ਦਵਾਈ ਗਲਣ ਦਵਾਈ ਉਹਨਾਂ ਗੱਲ ਸਾਹਮਣੇ ਆਵਾ ਕਰਦੀ ਕਿ ਗੱਲ ਫਿਰਦੀ ਕਰਦੀ ਉੱਥੇ ਹੀ ਆਵਾ ਕਰਦੀ ਆ ਜੇ ਦੇ ਉਹ ਠੀਕ ਹੈ ਦੋਸਤੋ ਗੱਲ ਸੱਚੀ ਹੈ ਬੜੇ ਵਾਰੀ ਅਸੀਂ ਜ਼ਿਕਰ ਕਰਦੇ ਆ ਕੋਈ ਖਾਸ ਕਰੀਏ ਅੱਜ ਮੈਂ ਦੁਬਾਰਾ ਉਹ ਗੱਲ ਆਖਣਾ ਕਿ ਜਿਹੜੀਆਂ ਅੱਜ ਦੇ ਨੌਜਵਾਨ ਨੂੰ ਹਨ ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਪੂਜਾ ਪਾਠ ਕਰਨ ਦੀ ਜਾਂ ਉਹਨੇ ਮੰਦਰਾਂ 'ਚ ਜਾਂ ਆਸ਼ਰਮ 'ਚ ਜਾਣ ਦੀ ਅਗਰ ਉਹਦੇ ਘਰ ਬੈਠੇ ਦੇ ਭਗਵਾਨ ਸਵ ਰੂਪੇ ਮਾਤ ਪਿਤਾ ਸੱਸ ਸਹੁਰਾ ਉਹਦੇ ਗੋਡੇ ਦਵਾਈ ਲਓ ਭਾਈ ਉਹਨੇ ਸੁੱਖਾ ਦਾ ਸਾਹ ਦਵਾਈ ਲਓ ਤੁਹਾਡੇ ਵਾਸਤੇ ਇਹ ਤੀਰਥ ਸਥਲ ਪਰ ਅੱਜ ਅਸੀਂ ਦੇਖਦੇ ਹਾਂ ਸੱਸਰੀਆਂ ਘਰ ਕੰਮ ਸਾਂਭੇ ਦੇ ਹੁੰਦੀ ਆ ਅਤੇ ਨੂੰਹਾਂ ਝੋਲੂ ਚੁੱਕੀ ਹੈ ਅਤੇ ਆਸ਼ਰਮ ਚੰਗੇ ਦੀ ਆਉਂਦੇ ਆ ਪਰ ਉਸ ਆਸ਼ਰਮ ਦਾ ਫਲ ਉੱਲੇ ਮਿਲਦਾ ਜਿਲ੍ਹਾ ਤੁਹਾਡੇ ਘਰ ਬਜ਼ੁਰਗ ਬੈਠੇ ਦੇ ਜਿਹੜੇ ਉਹਦੀ ਸੇਵਾ ਕੀਤੀ ਦੀ ਉਹ ਇਹ ਗੱਲਬਾਤ ਦਾ ਸਿਰਿਸ਼ਤਾ ਦੋਸਤੋ ਸੰਜੋ ਕਰਦਾ ਹੁਣ ਸ਼ੈਲ ਜਿਹਾ ਇੱਕ ਹੋਰ ਗੀਤ ਸੁਣਿਆ ਫਿਰ ਕੁਸਾ ਦਾ ਹੋਰ ਮਨ ਟਟੋਲੀਏ ਉਹਦੇ ਮਨਾਂ ਦੀ ਗੱਲ ਵੀ ਤੁਹਾਡੇ ਕੰਨੇ ਸਾਂਝ ਕਰਨ ਦੀ ਕੋਸ਼ਿਸ਼ ਕਰਨਾ ਨਵਿਆਂ ਨਵਿਆਂ ਖੂਹਾਂ ਵੇ ਤੇਰੀ ਲੱਜ ਪੁਰਾਣੀ ਅਸੇ ਨਹੀਂ ਉਹ ਭਰਨਾ ਤੇਰੇ ਖੂਹਾਂ ਦਾ ਪਾਣੀ ਦੋਸਤੋ ਇਹ ਸੁਹਾਗ ਰੂਪਾ ਜਿਹੜਾ ਗੀਤ ਸੁਣਾ ਕਰਦੇ ਵਿਛੋੜੇ ਦੀਆਂ ਗੱਲਾਂ ਵਿਚਾਵਾ ਕਰਦੇ ਹਾਂ ਕੈਸੀ ਵਿਡੰਬਣਾ ਕੈਸਾ ਜੀਵਨ ਹੈ ਧੀ ਦਾ ਜਨਮ ਕੁਦਾ ਲੈਣਾ ਅਤੇ ਘਰ ਕੋਈ ਪਾਲਣਾ ਜਿਆਂ ਇੱਕ ਬੂਟਾ ਇੱਕ ਥਾਂ ਦਾ ਪੁੱਟੀਏ ਦੂਏ ਥਾਂ ਲਾਉਣਾ ਹੋਵੇ ਅਤੇ ਜਿਸ ਹਿਸਾਬਾਂ ਕਰਨੇ ਜਿਸ ਰੀਝ ਕਰਨੇ ਉਸੀ ਪਾਲਿਆ ਜਾ ਫਿਰ ਗਾ ਉਹ ਬੂਟਾ ਫਲ ਲੈਂਦਾ ਉਹ ਜੀਵਨ ਹੈ ਕੁੜੀ ਦਾ ਉਹ ਜੀਵਨ ਹੈ ਧਿਓ ਦਾ ਇੱਕ ਘਰਾਂ ਦੇ ਵਿੱਚ ਲਾਡ ਪਾਉਣਾ ਪਿਆਰ ਪਾਉਣਾ ਗੁੱਡੀਆਂ ਪਟੋਲੇ ਖਿਲਣੇ ਬਚਪਨ ਆਪਣਾ ਜਵਾਨੀ ਦਿਖਣੀ ਜਵਾਨੀ ਦੇ ਦਹਿਲੀਜ਼ ਪਰ ਕਦਮ ਰੱਖਦੇ ਗਏ ਉਹ ਧੀ ਪਰਾਇਆ ਰਾਜੇ ਮਹਾਰਾਜੇ ਵੀ ਆਪਣੀ ਧੀਏ ਗੀ ਘਰ ਨਹੀਂ ਰੱਖੀ ਸਕੇ ਇੱਕ ਨਾਰ ਬੈਠਦੀ ਹੈ ਉਹਦੇ ਕੰਨੇ ਗੱਲ ਕਥ ਕਰੀਏ ਉਹਦੇ ਮਨਾਂ ਦੀ ਗੱਲ ਵੀ ਤੁਹਾਡੇ ਕੰਨੇ ਸੰਚ ਕਰਨ ਦੀ ਕੋਸ਼ਿਸ਼ ਕਰਨਾ ਕੀ ਨਾਂ ਜੀ ਤੁਹਾਡਾ ਮੇਰਾ ਨਾਂ ਸ੍ਰਿਸ਼ਟਾ ਸ਼ਰਮਾ ਸ੍ਰਿਸ਼ਟਾ ਜੀ ਪਹਿਲੇ ਗੱਲ ਚਲਾ ਕਰਦੀ ਵਿਛੋੜੇ ਵਾਲੀ
ਉਹ ਬੜਾ ਡਾਢਾ ਮੁਸ਼ਕਲ ਹੁੰਦਾ ਜਿਹੜਾ ਬਾਬਲ ਦੀ ਡਿਊਟੀ ਫਰਾ ਪੈਰ ਪੁੱਟਣਾ ਹੋਇਆ ਉਹ ਡੋਲੇ ਚ ਪਾਉਣ ਵਾਲਾ ਪਹਿਲਾਂ ਕੀ ਮਨਾ ਚ ਹੁੰਦਾ ਉਹਲੇ ਬਥੇਰਾ ਕੁਛ ਹੁੰਦਾ ਮਨਾ ਚ ਲੈ ਛੱਡੀ ਆਣੇ ਤੇ ਨਹੀਂ ਦਿਲ ਕਰਦਾ ਫਿਰ ਜੋ ਰੀਤੀ ਰਿਵਾਜ ਹੈ ਮਾਂ ਪਿਓ ਦੇ ਉਹ ਵੀ ਨਿਭਾਉਣੇ ਪਾਉਂਦੇ ਪਰ ਜਿਹੜਾ ਵਿਆਹ ਦੀ ਗੱਲ ਮਾਮੂਲੀ ਜਿਹੀ ਘਰ ਚ ਚੱਲੇ ਤੇ ਖੁਸ਼ੀ ਵੀ ਬੜੀ ਹੁੰਦੀ ਨਹੀਂ ਖੁਸ਼ੀ ਨਹੀਂ ਹੁੰਦੀ ਹੈ ਉਹ ਮੁੰਡੇ ਹੀ ਹੁੰਦੀ ਹੈ ਖੁਸ਼ੀ ਕੁੜੀਆਂ ਨਹੀਂ ਹੁੰਦੀ ਪਰ ਪਹਿਲੇ ਅੱਜ ਦੇਖਣਾ 15-15, 20-20 ਦਿਨ ਬੜੇ ਤਾਂ ਬੱਚੜੇ ਗੀਤ ਗਾਉਂਦੀਆਂ ਨੇ ਨਹੀਂ ਉਹ ਫਿਰ ਕਰਨੇ ਤਾਂ ਪਉਂਦਾ ਰੀਤੀ ਰਿਵਾਜ ਅਨੁਸਾਰ ਕਰਨੇ ਪਉਂਦਾ ਸਭ ਕੁਛ ਪਰ ਜਿਲ੍ਹੇ ਮੁਸ਼ਕਲ ਮੇਰੇ ਖਿਆਲ 'ਚ ਉੱਲਾ ਹੁੰਦਾ ਜਿਲ੍ਹੇ ਡਿਊਟੀ ਪਰ ਪੈਰ ਬਾਹਰ ਰੱਖਣਾ ਵਾ ਨਹੀਂ ਉਹ ਸਾਹਮਣੇ ਗੱਲਾਂ 'ਚ ਮੁਸ਼ਕਲ ਗਾਉਂਦੀ ਹੈ ਡਿਊਟੀ ਜਾਂ ਪੈਰ ਰੱਖਿਆ ਬਾਹਰ ਜਾਂ ਨਹੀਂ ਰੱਖਿਆ ਪਰ ਅੱਜ ਕੱਲ੍ਹ ਤਾਂ ਉਹ ਵੀ ਫਰਕ ਨਹੀਂ ਸਹੀ ਹੋਇਆ ਕਰਦਾ ਉਹ ਪੁਰਾਣੇ ਵੇਲੇ 'ਚ ਕਿ ਡਿਊਟੀ 'ਚ ਪੈਰ ਰੱਖਦੇ ਮੁਸ਼ਕਲ ਹੁੰਦਾ ਹਾਂ ਜਿਹਨੇ ਦਿਖੇ ਦਾ ਨਹੀਂ ਹੁੰਦਾ ਇੱਕ ਦੂਏ ਪਤਾ ਨਹੀਂ ਕੋਹਦਾ ਲੜ ਲੱਗਾ ਕਰਦੀਆਂ ਅੱਜ ਕੱਲ੍ਹ ਟੈਲੀਫੋਨ ਨੇ ਪਰ ਅਤੇ ਮੇਰੇ ਖਿਆਲ 'ਚ ਆਪੋ ਵਿੱਚ ਪਹਿਲੇ ਗੱਲਾਂ ਵੀ ਹੁੰਦੀਆਂ ਘਰਾਂ ਨੇ ਬਾਅਦ 'ਚ ਮਨਾਉਣੇ ਪੈਂਦੇ ਬਾਅਦ 'ਚ ਮਨਾਉਣੇ ਪੈਂਦਾ ਸਹੀ ਗੱਲ ਹੈ ਸਹੀ ਗੱਲ ਅਤੇ ਵੀ ਡਾਢਾ ਮੁਸ਼ਕਲ ਕਹਿਦਾ ਜਿਲ੍ਹਾ ਆਪਣੀ ਮਰਜ਼ੀ ਕੋਈ ਮੁਸ਼ਕਲ ਨਹੀਂ ਹੈ ਪਹਿਲੇ ਮੈਂ ਆਪਣੇ ਵੇਲੇ ਦੀ ਗੱਲ ਸੁਣਾ ਕਰਨੀ ਆ ਉਸੇ ਵੇਲੇ ਦੀ ਗੱਲ ਚੇਤਾ ਹੁੰਦੀ ਪਈ ਪੁਰਾਣੀਆਂ ਜਿਹੜੀਆਂ ਹਾਂ ਵਿਦਾ ਹੁੰਦੀਆਂ ਹਾਂ ਕੂਕਾਂ ਮਾਰਦੀਆਂ ਹਾਂ ਤ੍ਰੀਆ ਮਹਿਲਾ ਸੁਣੋਏਦਾ ਪਈ ਕੁਛ ਦਾ ਕੁੜੀ ਵਿਦਾ ਹੋਈ ਹੈ ਅੱਜਕੱਲ੍ਹ ਵਾਲੀ ਕੂਕਾਂ ਘੱਟ ਮਾਰਦੀਆਂ ਅੱਗੇ ਜੀ ਮਰਵਾਉਂਦੀਆਂ ਨਹੀਂ ਆ ਜਿਹੜੀਆਂ ਪਿੱਛੀਆਂ ਬੋਏ ਦੀਆਂ ਆਈਦੀਆਂ ਜਿਲ੍ਹਾ ਕੁੜੀ ਕੋਈ ਵਧਾਓ ਤੇ ਕੂਕਾਂ ਅੱਜ ਵੀ ਪਿਛਲੀਆਂ ਜਿਹੜੀਆਂ ਹੁਣ ਵਾਲੀਆਂ ਵੀ ਉਹ ਜੀਆਂ ਮਾਰਦੀਆਂ ਜਿਹੜੀਆਂ ਪਿੱਛੇ ਬੋਏ ਦੀਆਂ ਹੁੰਦੀਆਂ ਨਾ ਉਹ ਉੱਗੇ ਜੀਆਂ ਮਾਰਦੀਆਂ ਕੂਕਾਂ ਹੁਣ ਵਾਲੀਆਂ ਮਾਰਨ ਜਾਂ ਨਹੀਂ ਮਾਰਨ ਪਰ ਘੱਟ ਹੁਣ ਵਾਲੀਆਂ ਵੀ ਨਹੀਂ ਉਹ ਮੈਂ ਸੁਣਾਉਣਾ ਉਹ ਪਿਛਲੇ ਘਰ ਨਹੀਂ ਮਰਵਾਉਂਦੀਆਂ ਕੂਕਾਂ ਅਗਲੇ ਮਰਵਾਉਂਦੀਆਂ ਨੇ ਇੱਕ ਗੱਲ ਪਤਾ ਚੱਲਿਆ ਭਈ ਤੁਸੀਂ ਆਸ਼ਾ ਵਰਕਰ ਦਾ ਕੰਮ ਵੀ ਕਰਿਆ ਕਰਦੇ ਹਾਂਜੀ ਗੱਲ ਕੀਤੀ ਜਾ ਕਿੰਨਾ ਜ਼ਰੂਰਤ ਹੈ ਸਾਡੇ ਸਮਾਜ ਦੇ ਵਿੱਚ ਇਸ ਅਵੇਅਰਨੈਸ ਦੀ ਇਸ ਜਾਗਰੂਕਤਾ ਦੀ ਜਿਹੜੀ ਲੋਕਾਂ ਦੇ ਵਿੱਚ ਖਾਸ ਕਰੀ ਉਹ ਪੁਰਾਣਾ ਵੇਲਾ ਜੱਚਾ ਬੱਚਾ ਦੀ ਜਿਹੜੀ ਸੰਭਾਲ ਬੜੀ ਘੱਟ ਹੁੰਦੀ ਹੈ ਘੱਟ ਹੁੰਦੀ ਹੈ ਅਗਰ ਕਿਸੇ ਨੇ ਆਪਣਾ ਪ੍ਰਸਵ ਕਰਾਉਣਾ ਹੁੰਦਾ ਤੇ ਜ਼ਿਆਦਾਤਰ ਸਸਰੀਆਂ ਆਖਦੀਆਂ ਘਰ ਗਿਆ ਅਸੀਂ ਘਰ ਗਿਆ ਦੇਖਿਆ ਅੱਜ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਹਸਪੀਟਲ 'ਚ ਭਜਾਇਆ ਜਾ ਹਾਂਜੀ ਕਿੰਨਾ ਰੋਲ ਹੈ ਇੱਕ ਆਸ਼ਾ ਵਰਕਰ ਦਾ ਜਿਹੜਾ ਲੋਕਾਂ ਨੂੰ ਜਾਗਰੂਕ ਕਰਨਾ ਹਰ ਇੱਕ ਜਗ੍ਹਾ ਆਸ਼ਾ ਦਾ ਰੋਲ ਹੈ ਜਿਲ੍ਹੇ ਸਮਝ ਕੇ ਪ੍ਰੈਗਨੈਂਸੀ ਤੋਂ ਸ਼ੁਰੂ ਹੋਣੇ ਤੋਂ ਐਂਡ ਤੱਕ ਆਸ਼ਾ ਦਾ ਹੀ ਹੈ ਜੀ ਘਰ ਵੀ ਜਾਣਾ ਉਹਦੇ ਘਰ ਸੁਣਾਉਣਾ ਵੀ ਕਿ ਚਲੋ ਟੀਕੇ ਲੱਗਣੇ ਨੇ ਤੁਸੀਂ ਦਵਾਈ 3 ਮਹੀਨੇ ਤੱਕ ਦਵਾਈ ਦੇਣੀ ਹੈ ਤੁਸੀਂ 3 ਮਹੀਨੇ ਬਾਅਦ ਦਵਾਈ ਸਟਾਰਟਿੰਗ ਕਰ ਲੈਂਦੇ ਨੇ 3 ਮਹੀਨੇ ਰਜਿਸਟਰੀ ਹੁੰਦੀ ਉੱਥੇ ਹੀ ਹੈ ਸਾਡੀ ਇਹਦੀ ਬੈਨੀਫਿਸ਼ਰੀ ਦੀ ਫਿਰ 9 ਮਹੀਨੇ ਤੱਕ ਟ੍ਰੀਟਮੈਂਟ ਦਾ ਚਲਾਉਣਾ ਫਿਰ ਉਹਦਾ ਬਾਅਦ 9 ਮਹੀਨੇ ਤੱਕ ਬੱਚੇ ਦੀ ਵੀ ਸੁਰੱਖਿਆ ਜਿਹੜੀ ਉਹ ਸਾਡੇ ਹੱਥ 'ਚ ਹੈ ਜੀ ਫਿਰ ਉਹਨੇ ਵੀ ਟੀਕੇ ਲਵਾਉਣੇ ਪੂਰੇ ਉਹਦੇ ਘਰੇ ਜੀ ਸੁਣਾਉਣਾ ਪਏ ਟੀਕੇ ਲਵਾਓ ਜੀ ਹੈ ਇੱਕ ਵੱਡੀ ਗੱਲ ਆਉਂਦੀ ਸੀ ਪੁਰਾਣਾ ਜੀ ਅਸੀਂ ਗ੍ਰਾਂ ਦੇ ਵਿੱਚ ਦੇਖਦੇ ਖਾਸ ਕਰੀ ਸ਼ਹਿਰੂ ਤੇ ਸਸਰੀਆਂ ਵੀ ਪੜ੍ਹੀ ਲਿਖੀ ਦੀਆਂ ਹਾਂਜੀ ਤੇ ਨੂੰਹਾਂ ਤੇ ਉਹਦੇ ਕੋਲ ਵੀ ਦੁਨੀਆ ਹਾਂਜੀ ਪਹਿਲੇ ਸਸਰੀਆਂ ਆਖਦੀਆਂ ਪਏ ਅਸ ਜਿਹੜਾ ਪ੍ਰਸਵ ਕਰਵਾਉਣਾ ਬੱਚਾ ਜਿਹੜਾ ਉਹ ਹਸਪੀਟਲ ਨਹੀਂ ਕਰਵਾਉਣਾ ਘਰ 'ਚ ਕੇ ਕੋਈ ਦਾਈ ਆਈਏ ਕਰਵਾਉਣਾ ਹਾਂਜੀ ਪਹਿਲੇ ਪੜ੍ਹਦੇ ਅੱਜ ਕਿਹਾ ਗ੍ਰਾਂ 'ਚ ਅੱਜ ਵੀ ਉਹ ਪ੍ਰਥਾ ਹੈ ਜਾਂ ਅੱਜ ਜਾਗਰੂਕ ਨੇ ਸਸਰੀਆਂ ਵੀ ਨਹੀਂ ਅੱਜ ਕੱਲ੍ਹ ਦੀਆਂ ਸਸਰੀਆਂ ਵੀ ਮਾਡਰਨ ਹੋਈ ਜਾਂਦੀਆਂ ਉਹ ਆਖਦੀਆਂ ਹੁਣ ਜੰਮੂ ਗਾ ਜਾਣ ਤਾਂ ਠੀਕ ਗੱਲ ਹੈ ਆਪਣੇ ਸਿਰੇ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ ਪਰ ਇੱਕ ਗੱਲ ਖਾਸ ਕਰੀਏ ਅੱਜ ਦੇਖਣ ਲੱਭਦਾ ਪੁਰਾਣੀ ਕਿਸੇ ਨੇ ਵੀ ਪ੍ਰਸ਼ਵ ਕਰਨਾ ਹੁੰਦਾ ਤੇ ਲਾਸਟ ਦਿਨੇ ਤੱਕ ਕੰਮ ਧੰਦਾ ਕਰਦੀ ਰਹਿੰਦੀ ਹਾਂਜੀ ਹਾਂਜੀ ਅੱਜ ਕੱਲ੍ਹ ਵਾਲੀ ਪਤਾ ਲੱਗਿਆ ਕੋਈ ਟੈਸਟ ਪਾਜ਼ਿਟਿਵ ਆਇਆ ਤੇ ਬੈੱਡ ਪਹਿਲੇ ਸਾਂਭੀ ਲੈਂਦੇ ਬੈੱਡ ਪਹਿਲੇ ਸਾਂਭੀ ਲੈਂਦੇ ਆ ਨਹੀਂ ਸਾਂਭਣਾ ਚਾਹੀਦਾ ਜਿਹੜਾ ਕੀ ਹੈ ਕੰਮ ਕਰਨਾ ਗਾ ਚਾਹੀਦਾ ਕੰਮ ਬੜਾ ਜ਼ਰੂਰੀ ਹੈ ਅਸ ਵੀ ਇਹੋ ਗੱਲ ਆਖਣੇ ਕਿ ਕੰਮ ਬੜਾ ਜ਼ਰੂਰੀ ਹੈ ਕੰਮ ਕਰਦੀਆਂ ਹਾਂ ਪ੍ਰਾਣੀਆਂ ਤੇ ਆਪਰੇਸ਼ਨ ਕੋਲ ਬਚਦੀਆਂ ਤੇ ਅੱਜ ਕੱਲ ਅੱਜ ਕੱਲ ਨਹੀਂ ਕਰਦੀਆਂ ਆਖਣੇ ਆਮ ਬਥੇਰਾ ਆਖਣੇ ਬਈ ਕੰਮ ਕਰੇ ਕਰੋ ਕੰਮ ਕਰਨੇ ਕਰਨ ਤੰਦਰੁਸਤੀ ਆਉਂਦੀ ਹੈ ਦਵਾਈ ਖਾਓ ਜਿਹਦੇ ਕਰਨਾ ਰੈਸਟ ਮਿਲੀ ਜਾਂਦੀ ਹੈ ਤੇ ਕੰਮ ਜ਼ਰੂਰੀ ਹੈ ਜੀ ਪਰ ਕੰਮ ਸਹੀ ਹਾਲਤੀ ਵੀ ਨਹੀਂ ਕਰਦੀਆਂ ਤੇ ਉਲੇ ਤੇ ਭਲਿਆਂ ਕੇ ਸਿਰ ਚੜੀ ਹੁੰਦੀਆਂ ਉਹ ਲੈ ਸਿਰ ਚੜੀ ਹੋਈ ਹੁੰਦੀਆਂ ਉਹ ਖੁਦਾ ਮਿਲੀ ਜਾਂਦਾ ਹੁੰਦਾ ਉਹਨੇ ਖੁਦਾ ਮਿਲੀ ਜਾਂਦਾ ਦੋਸਤੋ ਗੱਲ ਸੱਚੀ ਹੈ ਬੜੇ ਵਾਰੀ ਅਸ ਜ਼ਿਕਰ ਕਰਨੇ ਆ ਕਿ ਪੁਰਾਣੇ ਲੋਕਾਂ ਦੇ ਵਿੱਚ ਦੇਖੋ ਕਿੰਨੀ ਤੰਦਰੁਸਤੀ ਸੀ ਮਿਹਨਤ ਕਸ਼ ਲੋਕ ਹੀ ਕੰਮ ਧੰਦਾ ਕਰਦੇ ਹੈ ਤੇ ਹਸਪੀਟਲਾਂ ਦੇ ਵੀ ਚੱਕਰ ਨਹੀਂ ਲੱਗਦੇ ਅੱਜ ਦੇਖੀ ਲਓ ਕੀ ਹੁੰਦਾ ਜਾਗਤ ਬੋਂਦਾ ਮਗਰਾ ਤੇ ਲਾੜੀ ਉਂਗਲੀ ਲਾਈ ਹੈ ਹਸਪੀਟਲਾਂ ਗਿਆ ਫੇਰਦਾ ਰਹਿੰਦਾ ਪਰ ਸਿਰਿਸ਼ਤਾ ਜਿਹੜਾ ਅੱਜ ਦਾ ਉਹ ਸਾਹਮਣੇ ਪਾਉਂਦਾ ਨਹੀਂ ਜਾ ਤੇ ਆਉਂਦੇ ਫੁਲਕੇ ਵੀ ਨਹੀਂ ਧੋਂਦੇ ਡੰਡਾ ਜਾਂ ਛੰਦਾ ਉਹ ਜਾਣੇ ਗਿਆ ਪਾਉਂਦਾ ਇਹ ਗੱਲਬਾਤ ਦਾ ਸਿਰਿਸ਼ਤਾ ਦੋਸਤੋ ਸਾਂਝੂ ਕਰਦਾ ਹੁਣ ਇੱਕ ਸੋਹਣਾ ਜਿਹਾ ਹੋਰ ਗੀਤ ਸੁਣਿਆ ਫਿਰ ਕੁਸਾ ਦਾ ਹੋਰ ਮਨ ਟਟੋਲਿਆ ਉਹਦੇ ਮਨ ਦੀ ਗੱਲ ਵੀ ਤੁਹਾਡੇ ਕੋਲ ਸਾਂਝ ਕਰਨ ਦੀ ਕੋਸ਼ਿਸ਼ ਕਰਦਾ ਤੇਰੀ ਸੇ ਆਦਾ
ਇੱਕ ਆਉਣਾ ਦੂਰਾ ਦੂਜਾ ਗਲੀ ਚ ਕੂੜਾ ਇੱਕ ਰਾਤ ਨੇਰੀ ਦੂਜਾ ਬਦਲੇ ਘੇਰੀ ਇੱਕ ਰੋਜ਼ਾ ਦਾ ਰੁਸਣਾ ਲੇ ਖਟੋਲੂ ਨਸਣਾ ਇਹ ਭਾਖ ਰੂਪਾ ਕੀ ਦੋਸਤੋ ਜਿਹੜਾ ਸੁਣਿਆ ਕਰਦੇ ਹੈ ਇਹਦੇ ਵਿੱਚ ਕੰਤ ਦਾ ਅਤੇ ਨਾਰ ਦਾ ਕਟਾਕਸ਼ ਚਲਾ ਕਰਦਾ ਹਾਂ ਭਾਈ ਕੰਤ ਅਗਰ ਬਾਹਰ ਡਿਊਟੀ ਕਰਾ ਕਰਦਾ ਅਤੇ ਨਾਰ ਪਿੱਛੋਂ ਆ ਜਿਹੜੀ ਹੈ ਰੋਜ਼ ਰੋਸਾ ਆਪਣਾ ਖਟੋਲੂ ਚੁੱਕੀ ਵੱਖ ਹੋਆ ਕਰਦੀ ਹੈ ਸਸਰੀ ਕਨੇ ਟੁੱਕ ਪੜੁੱਕੀ ਕਰਾ ਕਰਦੀ ਹੈ ਇਹ ਗੀਤ ਸੁਣਿਆ ਹੁਣ ਇੱਕ ਬਜ਼ੁਰਗ ਮਾਤਾ ਬੈਠੀ ਉਹਦੇ ਕਨੇ ਗੱਲ ਕਥ ਕਰਨੇ ਆ ਉਹਦੇ ਮਨਾਂ ਦੀ ਗੱਲ ਵੀ ਤੁਹਾਡੇ ਕਨੇ ਸਾਂਝ ਕਰਨੇ ਆ ਮਾਤਾ ਜੀ ਕੀ ਨਾਂ ਹੈ ਤੁਹਾਡਾ ਅਮਰਦੇਈ ਅਮਰਦੇਈ ਉਹਾਂ ਬਜ਼ੁਰਗ ਅਮਰ ਗਏ ਹੁੰਦੇ ਨੇ ਜਿਹੜੇ ਘਰਾਂ 'ਚ ਚੁੱਪ ਚਵੀਤੇ ਬੈਠੇ ਰਹਿਣ ਜੇ ਜੀਭ ਖੋਲਣ ਤਾਂ ਫਿਰ ਬੜਾ ਡਾਢਾ ਮੁਸ਼ਕਿਲ ਹੁੰਦਾ ਵਾ ਅੱਜ ਕੱਲ੍ਹ ਜੀਭ ਨਹੀਂ ਚੁਕਾਉਂਦੀ ਹੈ ਅੱਜ ਕੱਲ੍ਹ ਨਿੰਮੇ ਆ ਰਹਿਣਾ ਨਿੰਮੇ ਗਰਾਉਣ ਹੁੰਦਾ ਉਹਾਂ ਦੰਦ ਭੰਨੀ ਉੱਡਦੇ ਮਾਂ ਕਚੀਚੀਆਂ ਵੱਟੀ ਵੱਟੀ ਦੰਦ ਆਪਣੇ ਆਪ ਗਏ ਨਾ ਆਪਣੇ ਆਪ ਭੱਜਦੇ ਜਾਂ ਸੱਸ ਨੂੰਹੇ ਪਰ ਦਾੜੇ ਮਾਰੀ ਮਾਰੀ ਭੱਜਦੇ ਸਾਰੀ ਨੂੰਹਾਂ ਵੀ ਸੱਜੀ ਲਾਉਂਦਾ ਜੇ ਸੱਸ ਬੋਲਦੇ ਪੁਰਾਣਾ ਬੇਲਾ ਚੰਗਾ ਹਾ ਜਾਂ ਅੱਜ ਵਾਲਾ ਚੰਗਾ ਪੁਰਾਣਾ ਚੰਗਾ ਹਾ ਹੁਣ ਵਾਲਾ ਬੜਾ ਨੀ ਆਪੂ ਵਿੱਚ ਆਖਦੇ ਪੰਜ ਸੱਤ ਦਰਾਣੀ ਜਠਾਣੀਆਂ ਬੜਾ ਰਹਿ ਲੈਂਦੀਆਂ ਰਹਿ ਲੈਂਦੀਆਂ ਰਹਿ ਲੈਂਦੀਆਂ ਹੁਣ ਰਹਿ ਸਕਦੀ ਕੰਮ ਧੰਦਾ ਵੀ ਕਿੱਥੇ ਸੰਡਣਾ ਤੇ ਵੀ ਰੋਟੀ ਵੀ ਕਿੱਥੇ ਬਈਏ ਖਾਂਦੇ ਹੁਣ ਬਾਣ ਸੱਕੀ ਭੈਣ ਆਉਣੀ ਉਹ ਵੀ ਵੱਖ ਵੱਖ ਵਾਹੀਆਂ ਤੇ ਠੀਕ ਹੈ ਹੁਣ ਜਿਹੜਾ ਜਮਾਨਾ ਨਹੀਂ ਆ ਦਿਖਦੇ ਰਹੋ ਨਹੀਂ ਆਰਾਮ ਚਲੋ ਜੇ ਟਾਈਮ ਲੱਗਦਾ ਰੋਜ਼ ਤੇ ਚੜਦਾ ਮਾਂ ਦੇਖੀਏ ਮਨਾ ਚ ਕਿਸ਼ੋ ਰੋਜ਼ ਚੜਦਾ ਉਹ ਪੇਸ਼ ਨਾ ਜਾਂਦੀ ਪੇਸ਼ ਨਹੀਂ ਜਾਂਦੀ ਉਹ ਆਹ ਬੁੱਢੀਆਂ ਮਗਰ ਹੋਈ ਰਹਿੰਦੀ ਸਾਰੇ ਮਗਰ ਹੋਈ ਰਹਿੰਦੀਆਂ ਅਜੇ ਹੁਣ ਚੁੱਪ ਹੈ ਭਲੀ ਹੈ ਅੱਜ ਜੀਵ ਖੋਲਣੀ ਹੈ ਮਾਂ ਤੇ ਬੁੰਬਲੀਆਂ ਵਾਲੇ ਮਗਰ ਲਾਏ ਉੱਠਦੇ ਨੇ ਪੁਲਸੀਏ ਡੰਡੇ ਲਈ ਆਈ ਆਈ ਜਾਂਦੇ ਠੀਕ ਹੈ ਪੁਰਾਣਾ ਲੋਕਾਂ ਦੇ ਵਿੱਚ ਅਸੀਂ ਦੇਖਦੇ ਵਿਆਹ ਕਾਰਜ ਹੋਣਾ ਤਰੇ ਤਰੇ ਦਿਨ ਜਾਨੀਆਂ ਜਨਾਨੀਆਂ ਦਾ ਜਾਣਾ ਚੰਗਾ ਲੱਗਦਾ ਸਾਰੇ ਜਮਾਨੇ ਤਰੀਏ ਦੇ ਜਾਨੀ ਟੋਰੀ ਸੀ ਘਰਾ ਤੇ ਫਿਰ ਉਹ ਜਮਾਨੇ ਜਮਾਨੇ ਇੱਜ਼ਤ ਮਾਣ ਹੈ ਕੋਈ ਲੜਾਈ ਝਗੜਾ ਨਹੀਂ ਹੁੰਦਾ ਜਾਗਰਨ ਵੀ ਚੰਗੇ ਹੋਣੇ ਨਾਚ ਹੁਣ ਕੌਣ ਕਰਾ ਜਿਹੜੇ ਚੇਤਾ ਕਰਦੇ ਕਿੰਨਾ ਪਿਆਰ ਮੁਹੱਬਤ ਕਿੰਨਾ ਇੱਜ਼ਤ ਕਿੰਨਾ ਮਾਣ ਹੈ ਇੱਕ ਦੂਜੇ ਦਾ ਘਰਾਂ ਦੀਆਂ ਜਿਹੜੀਆਂ ਔਰਤਾਂ ਨਾਰੀਆਂ ਕਿੰਨੀ ਇੱਜ਼ਤ ਕਰਦੀਆਂ ਹਾਂ ਬੰਦੇ ਕੰਨੇ ਅਗਰ ਜਾਨੀ ਜਾਣਾ ਤੇ ਬੰਦੇ ਕੰਨੇ ਜਨਾਨੀਆਂ ਨਹੀਂ ਜਾਂਦੀਆਂ ਉਹਨੇ ਘਰ ਬਈਏ ਖੁਸ਼ੀਆਂ ਮਨਾਉਣੀਆਂ ਜਾਗਰਣ ਕਰਨਾ ਕਾਫੀ ਧਮਚੜੇ ਪਾਣੇ ਪਰ ਅੱਜ ਜਿਹੜਾ ਵਿਆਹ ਹੁੰਦਾ ਮੈਂ ਬੜੇ ਵਾਰੀ ਆਖਣਾ ਬੰਦਾ ਬਾਅਦ ਚ ਸੂਟ ਬੂਟ ਪਾ ਕੇ ਜਨਾਨੀ ਚਾਰ ਘੰਟੇ ਪਹਿਲੇ ਤਿਆਰ ਹੋ ਜਾਂਦੀਆਂ ਬਿਊਟੀ ਪਾਰਲਰ ਚ ਦਿਹਾੜੀ ਲਾਈ ਆਉਂਦੀਆਂ ਉਹ ਤੇ ਕੰਨੇ ਜਾਂਦੀਆਂ ਤੇ ਬਾਕੀ ਧਮਚੜਾ ਜਿਹੜਾ ਘਰ ਜਾਗਰਣ ਵਾਲਾ ਹੁੰਦਾ ਉੱਥੇ ਆਪਣੇ ਡੀਜੇ ਪਰ ਕੇ ਨੱਚੀ ਬਗਾਨਾ ਘਰ ਕੇ ਨੱਚੀ ਆਉਂਦੀਆਂ ਇਹ ਗੱਲਬਾਤ ਦਾ ਸਿਲਸਿਲਾ ਦੋਸਤੋ ਸਾਂਝੋ ਕਰਦਾ ਸਾਰਿਆਂ ਦਾ ਮਨ ਟੁੱਟ ਲਿਆ ਨਵੀਂ ਪੀੜ੍ਹੀ ਕਰਨ ਦੀ ਗੱਲ ਕਰ ਕਰਨਾ ਉਹਦੇ ਮਨਾਂ ਦੀ ਗੱਲ ਵੀ ਤੁਹਾਡੇ ਕਨੇ ਸਾਂਝੀ ਕਰਨ ਦੀ ਕੋਸ਼ਿਸ਼ ਕਰਨਾ ਕੀ ਨਾਂ ਜੀ ਤੁਹਾਡਾ ਆਰਤੀ ਸ਼ਰਮਾ ਆਰਤੀ ਜੀ ਕੀ ਕਰਾ ਕਰਦੀ ਆ ਤੁਸੀਂ ਮੈਂ ਪੜਾ ਕਰਨੀ ਆ BCA 3rd ਸਮੈਸਟਰ ਚਲਾ ਕਰਦਾ BCA 3rd ਸਮੈਸਟਰ ਕਰਾ ਕਰਦੀ ਆ ਕੰਪਿਊਟਰ ਅੰਪਲਾਈਸਿਸ ਦੇ ਬਾਰੇ ਚ ਜਿਹੜੀ ਤੁਸੀਂ ਬੈਚਲਰ ਡਿਗਰੀ ਕਰਾ ਕਰਦੀ ਆ ਇੱਕ ਗੱਲ ਖਾਸ ਕਰੀਏ ਅੱਜ ਕਿੰਨਾ ਅਸ ਦਿਖਾ ਕਰਨਾ ਭਾਈ ਸਾਡੇ ਸੰਚਾਰ ਨੇ ਤਰੱਕੀ ਕੀਤੀ ਪਹਿਲੇ ਸਾਡੇ ਘਰਾਂ ਦੇ ਵਿੱਚ ਰੇਡੀਓ ਵੱਜਦਾ ਤੇ ਅਸ ਦੇਖਦੇ ਭਾਈ ਇਹਦੇ ਵਿੱਚ ਆਵਾਜ਼ ਕੀ ਨਿਕਲਾ ਕਰਦੀ ਆ ਅੱਜ ਜਿਹੜਾ ਕੰਪਿਊਟਰ ਦਾ ਜ਼ਮਾਨਾ ਹੈ ਉਹਦੇ ਕੰਨੇ ਕਿੰਨਾ ਅਸੀਂ ਉਹਦਾ ਗਿਆਨ ਮਿਲਿਆ ਜਿਹੜਾ ਮਤਲਬ ਕਿ ਅੱਜ ਕੰਪਿਊਟਰ ਹੈ ਅਸ ਕੁਛ ਵੀ ਮਤਲਬ ਕਿ ਅੱਜ ਦੇਸ਼ ਪ੍ਰਦੇਸ਼ 'ਚ ਬੜਾ ਕੁਛ ਹੋਇਆ ਕਰਦਾ ਸਾਨੂੰ ਇੱਕ ਮਿੰਟ 'ਚ ਖਬਰ ਮਿਲੀ ਜਾਂਦੀ ਹੈ ਅਸ ਕੁਛ ਵੀ ਆਪਣੀ ID ਵਗੈਰਾ ਬਣਾਈ ਆ ਕੁਛ ਵੀ ਮਤਲਬ ਕਿ ਸਾਨੂੰ ਹਰ ਇੱਕ ਕੰਮ ਵੀ ਸਾਨੂੰ ਅੱਜ ਕੰਪਿਊਟਰ ਸਿੱਖੇ ਦਾ ਕੁਛ ਵੀ ਕਿਸੇ ਵੀ ਕੰਪਨੀ 'ਚ ਕੰਮ ਮਿਲ ਸਕਦਾ ਔਰ ਮਤਲਬ ਕਿ ਇਹਦੇ ਬੜੇ ਜ਼ਿਆਦਾ ਫਾਇਦੇ ਹਨ ਸਾਨੂੰ ਕੰਮ ਵੀ ਆ ਕਰਦਾ ਬੱਚੇ ਵੀ ਅਗਰ ਕੰਪਿਊਟਰ ਕਰਨ ਤਾਂ ਬੜੀ ਜ਼ਿਆਦਾ ਉਹਨਾਂ ਨੂੰ ਜੋਬਸ ਮਿਲ ਸਕਦੀਆਂ ਕਿਉਂਕਿ ਬੇਰੁਜ਼ਗਾਰੀ ਬੜੀ ਹੈ ਅਨਇੰਪਲੋਇਮੈਂਟ ਹੈ ਇਸ ਦੇ ਵਾਸਤੇ ਕਿ ਅਸੀਂ ਕੰਪਿਊਟਰ ਸਿੱਖਣਾ ਚਾਹੀਦਾ ਜੀ ਇੱਕ ਖਾਸ ਕਰੀਏ ਹਾਂਜੀ ਪੜ੍ਹਾਈ ਦੇ ਕਰਨੇ ਕਰਨੇ ਅਸ ਪੁਰਾਣਾ ਦੇਖਦੇ ਹਾਂ ਪੁਰਾਣੀਆਂ ਕੁੜੀਆਂ ਜਿਹੜੀਆਂ ਹੱਥ ਵੀ ਸਿੱਧੇ ਕਰਦੀਆਂ ਅੱਜ ਕੱਲ੍ਹ ਸਿਰਫ ਕੀਬੋਰਡ ਪਰ ਗਿਆ ਉਂਗਲਾਂ ਸਿੱਧੀਆਂ ਵਾ ਕਰਦੀਆਂ ਕਦੇ ਸਿਲਾਈ ਕਢਾਈ ਲਈ ਧਿਆਨ ਗਿਆ ਕਦੇ ਬਈ ਅਸ ਵੀ ਕੋਈ
ਨਹੀਂ ਮੈਂ ਕਿਨੇ ਹੋਰ ਕੋਈ ਕੰਮ ਨਹੀਂ ਆਉਂਦਾ ਸਿਰਫ ਘਰ ਦਾ ਕੰਮ ਕਰ ਲੈਂਦੀ ਹਾਂ ਬਾਕੀ ਸਿਲਾਈ ਕਢਾਈ ਨਹੀਂ ਆਉਂਦੀ ਹੈ ਉਹ ਮੜੀਏ ਕੋਦਾ ਬੋਈ ਆ ਗਈ ਤੇ ਖਸਮਾਂ ਦੇ ਕੁਰਤੇ ਦਾ ਬੀੜਾ ਟੁੱਟ ਗਿਆ ਤਾਂ ਉਹ ਵੀ ਲਾਣਾ ਆਉਂਦਾ ਨਹੀਂ ਨਹੀਂ ਇੰਨਾ ਤਾਂ ਕਰੀ ਲੈਂਦੇ ਆ ਇੰਨਾ ਨਾ ਬਾਕੀ ਇੰਨਾ ਆਈ ਜਾਂਦਾ ਅੱਜ ਕੱਲ੍ਹ ਨਹੀਂ ਤਾਂ ਆਖਦੀ ਬੀੜਾ ਟੁੱਟੀ ਹੈ ਸੁੱਟੀ ਤਾਂ ਦੂਈ ਨਵੀਂ ਪਾ ਲੈ ਪਰ ਇੰਨਾ ਕੰਮ ਕਰਦਾ ਹਾਂ ਇੰਨਾ ਆਉਣਾ ਚਾਹੀਦਾ ਇਨਸਾਨ ਕੀ ਥੋੜ੍ਹਾ ਬਹੁਤ ਕਰ ਲੈਣਾ ਚਾਹੀਦਾ ਕੁੜੀਆਂ ਹੀ ਸਿੱਖਣਾ ਚਾਹੀਦਾ ਅਸੀਂ ਗੱਲ ਨਹੀਂ ਆ ਤੇ ਕੰਨੇ ਕੰਨੇ ਉਹ ਵੀ ਸਿੱਖ ਲੈਣਾ ਚਾਹੀਦਾ ਜੇ ਅੱਗੋਂ ਕਰਿਆ ਕੀ ਪਵਾ ਦਾ ਜਵਾਬ ਕਿਵੇਂ ਦੇਣਾ ਨਹੀਂ ਜਵਾਬ ਨਹੀਂ ਦੇਣਾ ਚਾਹੀਦਾ ਪਰ ਕੁਆਰੇ ਆ ਹੁੰਦੇ ਸਾਰੀਆਂ ਆਖਦੀਆਂ ਜਵਾਬ ਨਹੀਂ ਦੇਣਾ ਚਾਹੀਦਾ ਪਰ ਜੇ ਲੱਗਾ ਲੱਗਦਾ ਤਾਂ ਫਿਰ ਚੁੱਪ ਨਹੀਂ ਰਹਿੰਦੀਆਂ ਉਹ ਆਪਣੀ ਆਪਣੀ ਸੋਚ ਆ ਜਿਹੜੀ ਮਤਲਬ ਕਿ ਥੋੜ੍ਹੇ ਅਨਪੜ੍ਹ ਚ ਆਈ ਜਾਂਦੇ ਨਾ ਜੇ ਪੜ੍ਹੀ ਲਿਖੀ ਕੋਈ ਬੱਚਾ ਹੋਊਗਾ ਉਹ ਇੰਨਾ ਇਸ ਤਰ੍ਹਾਂ ਨਹੀਂ ਕਰੇਗਾ ਪਰ ਪੁਰਾਣੇ ਬਜ਼ੁਰਗ ਜਿਹੜੇ ਨਾ ਉਹ ਅਨਪੜ੍ਹ ਇਹ ਇੱਜ਼ਤ ਅਗਲੇ ਦੀ ਆਪਣੇ ਪਿਓ ਦੀ ਪੱਗੂ ਦੀ ਦਾਗ ਨਹੀਂ ਲੱਗਣ ਦਿੰਦੇ ਅੱਜ ਪੜ੍ਹੇ ਲਿਖੇ ਦੀਆਂ ਤੇ ਥਾਣੇ ਤੱਕ ਵੀ ਟਿਕਾ ਦੀਆਂ ਨਹੀਂ ਉਹ ਫਿਰ ਆਪਣੀ ਆਪਣੀ ਸੋਚ ਆ ਔਰ ਫਿਰ ਇਹ ਮੰਮੀ ਪਾਪਾ ਦਾ ਮਤਲਬ ਕਿ ਉਹਦਾ ਕੀ ਹਲੇ ਘਰ ਡਿਪੈਂਡ ਆ ਕੀ ਹਲੇ ਉਹਨੇ ਪੜ੍ਹਾਈ ਲਿਖਾਇਆ ਦਾ ਹੁੰਦਾ ਉਹ ਆਈ ਜਾਂਦਾ ਜੀ ਇੱਕ ਹੋਰ ਕੁੜੀ ਬੈਠੀ ਦੇ ਇਹਦੇ ਫੁਕਲਾ ਵੀ ਜਾਣਨਾ ਕੀ ਨਾਂ ਜੀ ਤੁਹਾਡਾ ਰਿਚਾ ਸ਼ਰਮਾ ਰਿਚਾ ਜੀ ਤੁਸੀਂ ਕੀ ਕਰਦੀ ਆ ਪੜ੍ਹਨੀ ਆ ਕਿਹੜੀ ਕਲਾਸ ਆ 8th ਇਹ ਅੰਗਰੇਜ਼ੀ ਵਾਲੀ ਭਾਸ਼ਾ ਮਿਗਣੀ ਆਉਂਦੀ ਡੋਗਰੀ ਦੇ ਸਨਾਮ ਹੋਈ ਕਿਹੜੀ ਹੈ 8ਵੀਂ ਪੜ੍ਹਨੀ ਆ ਹੁਣ 8ਵੀਂ ਪੜ੍ਹਨ ਵਾਲੇ ਬੱਚੇ ਕੀ ਪੁੱਛਣਾ ਜਾ ਸਕੂਲਾਂ ਦੇ ਵਿੱਚ ਡੋਗਰੀ ਬੋਲਦੀ ਜਾਂ ਫਿਰ ਉਹ 8th 6th ਤੱਕ ਚੱਲਦਾ ਹਿੰਦੀ ਹੈ ਹਿੰਦੀ ਹੀ ਚੱਲਦੀ ਹੈ ਪਰ ਆਪਣੀ ਭਾਸ਼ਾ ਜਿਹੜੀ ਹੈ ਉਹ ਬੋਲਣੀ ਚਾਹੀਦੀ ਜਾਂ ਭੁੱਲਣੀ ਚਾਹੀਦੀ ਬੋਲਣੀ ਚਾਹੀਦੀ ਪਰ ਜੇ ਆਖਦੇ ਆ ਅੱਜ ਕੱਲ੍ਹ ਜੇ ਕੁੜੀਆਂ ਕੋਲ ਡੋਗਰੀ ਬੋਲਣ ਤਾਂ ਆਖਦੀਆਂ ਗਰਾਈ ਖਵਾਉਣ ਹੁੰਦਾ ਅਤੇ ਗਰਾਈਆਂ ਦੀ ਜ਼ਿਆਦਾ ਇੱਜ਼ਤ ਨਹੀਂ ਕਰਦੇ ਲੋਕ ਖਰਾ ਇਸ ਮੁਝ ਨਹੀਂ ਬੋਲਦੀਆਂ ਜਿਹੜਾ ਸ਼ਹਿਰ ਪੁੱਜਦੀਆਂ ਨਹੀਂ ਉਹ ਗੱਲ ਨਹੀਂ ਆ ਤਾਂ ਬੋਲਦੇ ਹਾਂ ਘਰਾਂ ਵਿੱਚ ਜਿੰਨਾ ਚਿਰ ਇੰਨਾ ਚਿਰ ਬੋਲਣ ਜਿਹੜਾ ਬਾਹਰ ਕੁਦਾ ਜਾਣਾ ਤਾਂ ਵੀ ਡੋਗਰੀ ਸੱਚ ਚੇਤਾ ਰੱਖਿਆ ਮੈਂ ਧਿਆਨ ਰੱਖਣਾ ਜਿਹੜਾ ਕਾਲਜ ਪੁੱਜ ਗਈ ਤਾਂ ਮੈਂ ਪਰਤੀ ਇੰਟਰਵਿਊ ਲੈਣਾ ਉਹਲਾ ਤੇਰਾ ਉਹਲਾ ਕੋਈ ਵਿੱਚੂ ਹੋਰ ਸੁਣਗੀ ਇਹਦਾ ਹੁੰਦਾ ਕੋਈ ਨਹੀਂ ਨਹੀਂ ਟ੍ਰਾਂਸ ਕਰਨਾ ਤਾਂ ਡੋਗਰੀ ਟੀਚਰਸ ਕਰਨਾ ਤਾਂ ਫਿਰ ਹਿੰਦੀ ਜੀ ਪਰ ਇੱਕ ਚੀਜ਼ ਉਹ ਹੈ ਅੱਜ ਅਸੀਂ ਦੇਖਿਆ ਕਰਨਾ ਵੀ ਜਿੰਨੀ ਤਰੱਕੀ ਅੱਜ ਕੁੜੀਆਂ ਘਰਾਂ ਕਰਦੀਆਂ ਪੜ੍ਹਾਈ ਦੇ ਵਿੱਚ ਮੁੰਡਿਆਂ ਕੋਲ ਅੱਗੇ ਨਿਕਲਾ ਕਰਦੀਆਂ ਜਿੰਨਾ ਮਾਂ ਪਿਓ ਭਰੋਸਾ ਰੱਖਿਆ ਕਰਦੇ ਨੇ ਬੱਚਿਆਂ ਦੇ ਉੱਪਰ ਕਿਆ ਉਹਦੇ ਤੌਰ ਪਰ ਕੁੜੀਆਂ ਉਹਨੇ ਕੀ ਪੂਰਾ ਜਿਹੜਾ ਮਾਂ ਪਿਓ ਦੀ ਲਾਜ ਪੂਰੀ ਰੱਖਿਆ ਕਰਦੀਆਂ ਪੜ੍ਹਾਈ ਦੇ ਕਰਨੇ ਆ ਰੱਖਿਆ ਕਰਦੀਆਂ ਰੱਖਣੇ ਵਾਲੀਆਂ ਤੇ ਜਿਹੜੀਆਂ ਨਹੀਂ ਤੇ ਫਿਰ ਉਹ ਜਿਹੜੀਆਂ ਨਹੀਂ ਤੇ ਉਹ ਫਿਰ ਦੁਮਚਾ ਲਾਈ ਗੁੜਦੀਆਂ ਇੱਕ ਗੱਲ ਫੈਸ਼ਨ ਦੀ ਗੱਲ ਕੀਤੀ ਜਾ ਤੇ ਪੁਰਾਣੇ ਜ਼ਮਾਨੇ 'ਚ ਕੁੜੀਆਂ ਜਿਲ੍ਹਾ ਕੁਦਾ ਘਰਾਂ ਬਾਹਰ ਨਿਕਲਦੀਆਂ ਚੁੰਨੀ ਸਿਰਾ ਪਰਾਂ ਨਹੀਂ ਸਰਕਦੀ ਅੱਜ ਕੱਲ੍ਹ ਵਾਲੀ ਜੁਲਫਾਂ ਕਟਾਉਂਦੀਆਂ ਜੀਨਾਂ 'ਤੇ ਫਿਰ ਟਾਪਾਂ ਪਾਈ ਜਾਂਦੀਆਂ ਕਿਆ ਐਸਾ ਕਰਨਾ ਚਾਹੀਦਾ ਇੱਜ਼ਤ ਭਰੋਚੇ ਲਿਬਾਸ ਇਹ ਪੁਰਾਣੀ ਬੁੱਢੀਆਂ ਬਜ਼ੁਰਗ ਮਾਤਾ ਬੈਠੀ ਦੀਆਂ ਉਹ ਸੁੱਥਣਾ ਤੇ ਗਿੱਧੀਆਂ ਪਾਈ ਜਿਹਨੇ ਗੁਜ਼ਾਰਾ ਕੀਤੇ ਦਾ ਲੰਬੇ ਕੁਰਤੇ ਪਾਏ ਦੇ ਬੀੜੇ ਵਾਲੇ ਗਲਾਟੀ ਵਾਲੇ ਕਾਲਰ ਹੁੰਦੇ ਅੱਜ ਪੈਂਟਾਂ ਤੇ ਟਾਪਾਂ ਉਹ ਵੀ ਪੈਂਟ ਕੁਦਾ ਜਾ ਦੀ ਹੁੰਦੀ ਟਾਪ ਕੁਦਾ ਔਰ ਜਾ ਕਰਦੀ ਐਸੇ ਪਹਿਨਾਵੇ ਕੀ ਦਿਖੀ ਹੈ ਅੱਜ ਮਤੇ ਸਾਰੇ ਦੁਸ਼ਕਰਮ ਵੀ ਹੋਇਆ ਕਰਦੇ ਪਰ ਸੋਚ ਅਸੀਂ ਆਪੂ ਲੈਣੀ ਚਾਹੀਦੀ ਇਹ ਗੱਲਬਾਤ ਦਾ ਸਿਰਿਸ਼ਤਾ ਸਾਂਝ ਕਰਦਾ ਗ੍ਰਾਮ ਪੰਜੋੜ ਦਾ ਹੁਣ ਗ੍ਰਾਮ ਦੀ ਅਗਲੀ ਸੰਸਕ੍ਰਿਤੀ ਸਾਂਝ ਕਰਨ ਥਮਾਂ ਪਹਿਲੇ ਇੱਕ ਨਿੱਕੀ ਜਿਹੀ ਬ੍ਰੇਕ ਕਦੇ ਆਓ ਸਾਡੇ ਗ੍ਰਾਮ ਦੇ ਪ੍ਰਾਯੋਜਕ ਨੇ ਜੰਮੂ ਕਸ਼ਮੀਰ ਨਿਊਜ਼ ਪੁਆਇੰਟ ਟਾਟ ਕੰਬਲੀ ਪਾਈ ਹੈ ਕੋਈ ਬਣਾ ਨਹੀਂ ਸੰਤ ਫਕੀਰ ਮੁਕਤ ਕੋਈ ਹੁੰਦਾ ਨਹੀਂ ਪਾਈ ਗਲੇ 'ਚ ਲੀਰ ਬ੍ਰੇਕ ਦੇ ਬਾਅਦ 'ਚ ਦੋਸਤੋ ਤੁਹਾਡਾ ਇੱਕ ਵਾਰੀ ਪੀ ਸਵਾਗਤ ਹੈ ਅੱਜ ਸੰਸਕ੍ਰਿਤੀ ਸਾਂਝਾ ਕਰਦੀ ਗ੍ਰਾਮ ਪੰਜੋੜ ਦੀ ਆਓ ਗ੍ਰਾਮ ਦੀ ਸੈਰ ਕਰੀਏ ਔਰ ਕਿਛ ਲੱਭਦਾ ਉਹ ਵੀ ਤੁਹਾਡੇ ਕੰਨੇ ਸਾਂਝ ਕਰਨ ਦੀ ਕੋਸ਼ਿਸ਼ ਕਰਨਾ ਭਾਅ ਜੀ ਕੀ ਨਾਂ ਹੈ ਤੁਹਾਡਾ ਮੇਰਾ ਧੀਰਜ ਸ਼ਰਮਾ ਧੀਰਜ ਜੀ ਖਾਸ ਕਰੀਏ ਚੇਤਾ ਕੀਤੇ ਜਾਣ ਪੁਰਾਣੇ ਦਿਨ
ਤੇ ਗ੍ਰਾਂਟ ਚ ਜਿਹੜੀਆਂ ਮੁੱਖ ਖੇਡਾਂ ਖੇਡੀ ਜਾਂਦੀਆਂ ਹਨ ਉਹੀ ਕਬੱਡੀ ਹਾਂਜੀ ਜਾਂ ਫਿਰ ਕੁਸ਼ਤੀ ਹਾਂਜੀ ਡੰਡ ਪਲਾਓ ਬਿਲਕੁਲ ਤੇ ਜਾਂ ਫਿਰ ਬਿੰਦ ਬਿੰਦ ਬਾਂਟੇ ਦੀਆਂ ਕੋਈ ਗੀਟੇ ਖੇਡ ਲੈਂਦੇ ਹਾਂਜੀ ਅੱਜ ਅਸੀਂ ਦਿਖਾ ਕਰਨੇ ਆਪਾਂ ਹੀ ਜਿਹੜਾ ਸੰਚਾਰ ਹੈ ਉਹਦੀ ਤਰੱਕੀ ਕਰਨੇ ਗ੍ਰਾਂ ਦੇ ਵਿੱਚ ਅੰਤਰਰਾਸ਼ਟਰੀ ਜਿਹੜੀ ਖੇਡਾਂ ਖੜੂਆ ਕਰਦੀਆਂ ਉਹਦਾ ਵੀ ਪਤਾ ਚੱਲਾ ਕਰਦਾ ਉਹਦਾ ਵੀ ਪ੍ਰਚਾਰ ਹੋਇਆ ਕਰਦਾ ਅੱਜ ਜਿਹੜੀਆਂ ਖੇਡਾਂ ਉਹ ਅੰਤਰਰਾਸ਼ਟਰੀ ਲੈਵਲ ਦੀਆਂ ਜਿਹੜੀਆਂ ਕ੍ਰਿਕਟ ਹੈ ਫੁੱਟਬਾਲ ਹੈ ਵਾਲੀਬਾਲ ਉਹ ਵੀ ਖੜੂਆ ਕਰਦਾ ਬਿਲਕੁਲ ਕੀ ਫਰਕ ਮਹਿਸੂਸ ਕਰਦੇ ਤੁਸੀਂ ਅੱਜ ਦੇ ਸਮੇਂ 'ਚ ਅਤੇ ਉਹ ਪੁਰਾਣੇ ਵੇਲੇ 'ਚ ਬਿਲਕੁਲ ਮਾਰੇ ਅੱਜ ਕੱਲ੍ਹ ਜਿਹੜੇ ਜਨਰੇਸ਼ਨ ਹੈ ਬੜੀ ਅੱਗੇ ਚੱਲੀ ਹੈ ਇੰਟਰਨੈਟ ਦੀ ਵਜ੍ਹਾ ਕਰਨਾ ਵਗੈਰਾ ਮੋਬਾਈਲ ਕੇਬਲ ਓਪਰੇਟਰ ਤੁਹਾਡੀ ਵਜ੍ਹਾ ਕਰਨਾ ਅਤੇ ਇਹਦੇ ਕਰਨਾ ਬੜਾ ਫਰਕ ਪਿਆ ਸਾਡੇ ਗ੍ਰਾਂ 'ਚ ਜੀ ਇੱਕ ਚੀਜ਼ ਹਾਂ ਪਰ ਪਹਿਲੇ ਜਿਹੜੀ ਖੇਡਾਂ ਖੇਡਦੇ ਸੀ ਨੌਜਵਾਨ ਹਾਂਜੀ ਉਹਦੀਆਂ ਸਿਹਤਾਂ ਬੜੀ ਤੰਦਰੁਸਤ ਹੁੰਦੀਆਂ ਹਨ ਦੇਖਣਾ ਇਹ ਆਉਣਾ ਕਿ ਉਹਨੇ ਗ੍ਰਾਂ ਦੇ ਵਿੱਚ ਕੋਈ ਇੱਕ ਬੜਾ ਵੱਡਾ ਪੱਥਰ ਰੱਖਣਾ ਅਤੇ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਪੱਥਰ ਚੁੱਕੀ ਕਰਦੇ ਅੱਜ ਗ੍ਰਾਂ ਦੇ ਜਾਗਤ ਕਿਆ ਸ਼ਹਿਰਾਂ ਦੇ ਸਿਹਤਾਂ ਦੇਖੀਆਂ ਜਾਵੇ ਤਾਂ ਉਹ ਕਿੰਗੜੀ ਪਹਿਲਵਾਨ ਉਹ ਕੀ ਵਜ੍ਹਾ ਜਿਹੜੀ ਇਹਦੀ ਕਸਰਤ ਜਾਂ ਕੀ ਮਜਬੂਰੀ ਹੈ ਜਿਹਦੇ ਕਰਨੇ ਦੀ ਸਿਹਤ ਨਹੀਂ ਅੱਜ ਕੱਲ੍ਹ ਸਰ ਨਸ਼ੇ ਬੜੇ ਆਈ ਇਹਦੇ ਗ੍ਰਾਂ 'ਚ ਵੀ ਆਈ ਇਹਦੇ ਕਾਫੀ ਸ਼ਰਾਬ ਪੀਂਦੇ ਲੋਕ ਝੁਟਕੀਆਂ ਖਾਂਦੇ ਨਿਵਲੇ ਵਗੈਰਾ ਇਹਦੇ ਕਰਨਾ ਕਾਫੀ ਫਰਕ ਪਾਉਂਦਾ ਸਾਡੇ ਜਨਰੇਸ਼ਨ ਕੀ ਹੁਣ ਅਸੀਂ ਸਵੇਰੇ ਸ਼ਾਮੀ ਇੱਥੇ ਖੇਲੀ ਹੈ ਕਸਰਤ ਕਰਦੇ ਹਾਂ ਇਹਦੇ ਕਰਨਾ ਸਾਨੂੰ ਵੀ ਤੰਦਰੁਸਤੀ ਮਿਲਦੀ ਹੈ ਕਾਫੀ ਅਤੇ ਠੀਕ ਹੈ ਹੁਣ ਗ੍ਰਾਂ 'ਚ ਮਾਹੌਲ ਬੜਾ ਅੱਛਾ ਹੈ ਗ੍ਰਾਂ ਐਜ਼ ਕੰਪੇਅਰ ਟੂ ਸ਼ਹਿਰਾਂ 'ਚ ਅੱਜ ਅਗਰ ਪੜ੍ਹਾਈ ਦਾ ਵੀ ਜ਼ਿਕਰ ਕੀਤਾ ਜਾ ਹਾਂਜੀ ਅਤੇ ਸ਼ਹਿਰਾਂ 'ਚ ਬੇਸ਼ੱਕ ਮਤੀ ਸਾਰੀ ਟਿਊਸ਼ਨ ਹੈ ਮਤੇ ਸਾਰੇ ਟਟੋਰੀਅਲ ਸੈਂਟਰ ਖੁੱਲ੍ਹੇ ਹਨ ਗ੍ਰਾਂ 'ਚ ਅਗਰ ਟਟੋਰੀਅਲ ਸੈਂਟਰ ਨਹੀਂ ਹੈ ਪੀ ਵੀ ਕੰਪੀਟੀਸ਼ਨ ਦੀ ਗੱਲ ਕੀਤੀ ਜਾ ਅਤੇ ਮਤੇ ਸਾਰੇ ਬੱਚੇ ਜਿਹੜੇ ਨੇ ਉਹ ਗ੍ਰਾਂ ਦੇ ਵੀ ਉਹ ਕੰਪੀਟ ਕਰਿਆ ਕਰਦੇ ਔਰ ਅੱਛੀ ਉੱਚ ਅਹੁਦੇ ਪਰ ਜਿਹੜੀ ਨੌਕਰੀਆਂ ਕਰਿਆ ਕਰਦੇ ਪੜ੍ਹਾਈ ਦੇ ਵਿੱਚ ਕੀ ਸਮਝਦੇ ਪਈ ਗ੍ਰਾਂ ਦੇ ਕਿਆ ਅੱਜ ਪਿੱਛੇ ਨੇ ਜਾਂ ਉਹਦੇ ਕੋਲ ਅੱਗੇ ਨਹੀਂ ਨਹੀਂ ਉਹਦੇ ਕੋਲ ਅੱਗੇ ਨਾ ਮਾਰੇ ਬਿਲਕੁਲ ਉਹਦੇ ਪਿੱਛੇ ਵਜ੍ਹਾ ਕੀ ਹੋ ਸਕਦੀ ਹੈ ਫਿਰ ਕਿਵੇਂ ਅੱਗੇ ਹੋ ਸਕਦੀ ਵਜ੍ਹਾ ਮਾਰੇ ਲਿਟਰੇਸੀ ਬੜੀ ਹੈ ਐਜ਼ ਕੰਪੇਅਰ ਟੂ ਸਿਟੀ ਕੋਲੋਂ ਕਿਉਂਕਿ ਅੱਜ ਕੱਲ੍ਹ ਕਮਿਊਨੀਕੇਸ਼ਨ ਵਗੈਰਾ ਕਾਫੀ ਹੋਈ ਜਾਂਦਾ ਹੈ ਗੱਡੀਆਂ ਸਹੂਲਤਾਂ ਬੜੀਆਂ ਨੇ ਗ੍ਰਾਂ 'ਚ ਵੀ ਔਰ ਸਭ ਤੋਂ ਵੱਡਾ ਲੱਗਦਾ ਕਿ ਇੱਥੋਂ ਦੀ ਆਬੋ ਹਵਾ ਜਿਹੜੀ ਆ ਉਹ ਦਿਮਾਗ ਜਿਹੜਾ ਤੰਦਰੁਸਤ ਰਹਿੰਦਾ ਬਿਲਕੁਲ ਬਿਲਕੁਲ ਦੋਸਤੋ ਗੱਲ ਸੱਚੀ ਹੈ ਬੜੇ ਵਧੀਆ ਅਸੀਂ ਜ਼ਿਕਰ ਕਰਨੇ ਆ ਕਿ ਗ੍ਰਾਂ ਦੇ ਜਿਹੜੇ ਵਸ਼ਿੰਦੇ ਨੇ ਉਹਦਾ ਖਾਣ ਪੀਣ ਰਹਿਣ ਬਹਿਣ ਅਤੇ ਖਾਸ ਕਰੀਏ ਹਰਿਆਲੀ 'ਚ ਮੁੱਖ ਹੈ ਉਸ ਹਰਿਆਲੀ 'ਚ ਜਿਹੜੀ ਹਵਾ ਤਾਜ਼ਾ ਮਿਲਦੀ ਹੈ ਉਹਦੇ ਕਨੇ ਦਿਮਾਗ ਤੰਦਰੁਸਤ ਰਹਿੰਦਾ ਸ਼ਹਿਰਾਂ ਦੇ ਵਿੱਚ ਬੱਚੇ ਜਿਹੜੇ ਨੇ ਇੱਕ ਕਮਰੇ ਦੇ ਅੰਦਰ ਬੰਦ ਨੇ ਵੀਡੀਓ ਗੇਮਾਂ ਖੇਡੀ ਹੈ ਉਹਨੇ ਕਸਰਤ ਕਰਨੀ ਦਿਮਾਗੀ ਕਸਰਤ ਤਾਂ ਹੁੰਦੀ ਪਰ ਸਰੀਰ ਜਿਹੜਾ ਉਹ ਖੋਖਲਾ ਲੱਭਦਾ ਹੈ ਗ੍ਰਾਂ ਦੇ ਨੌਜਵਾਨ ਅੱਜ ਵੀ ਇਹ ਲਈ ਖੇਡਾਂ ਕਰੀਏ ਆਪਣੇ ਆਪ ਕੀ ਤੰਦਰੁਸਤ ਰੱਖਦੇ ਨੇ ਅਤੇ ਕਈ ਵਾਰੀ ਅਸੀਂ ਦੇਖਦੇ ਹਾਂ ਵੀ ਫੌਜ 'ਚ ਭਰਤੀ ਹੋਈ ਹੈ ਦੇਸ਼ ਦੀ ਰੱਖਿਆ ਦਾ ਜਿਹੜਾ ਬੀੜਾ ਉਹ ਵੀ ਗ੍ਰਾਂ ਦੇ ਨੌਜਵਾਨਾਂ ਦੇ ਕੰਧੇ ਉੱਪਰ ਹੈ ਇਹ ਗੱਲਬਾਤ ਦਾ ਸਿਲਸਿਲਾ ਦੋਸਤੋ ਸਾਂਝਾ ਕਰਦਾ ਗ੍ਰਾਂ ਪੰਜੋੜੇ ਦਾ ਗ੍ਰਾਂ ਦੀ ਹੋਰ ਸੈਰ ਕਰੀਏ ਹੋਰ ਕਿਸ ਲੱਭਦਾ ਉਹ ਵੀ ਤੁਹਾਡੇ ਕਨੇ ਸਾਂਝ ਕਰਨ ਦੀ ਕੋਸ਼ਿਸ਼ ਕਰੂੰ ਦੋਸਤੋ ਗ੍ਰਾਂਈ ਸੱਭਿਅਤਾ ਜਿਹੜੀ ਹੈ ਉਹਦੀ ਪਹਿਚਾਣ ਹੈ ਉਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਅੱਜ ਕੁਸਾ ਕੁਸਾ ਘਰ ਗਿਆ ਸੰਰਕਸ਼ਣ ਲੱਭਾ ਕਰਦਾ ਜਿਵੇਂ ਚੱਕੀ ਹੈ ਚਰਖਾ ਹੈ ਪਿੰਜਣੀ ਹੈ ਜਾਂ ਉਹ ਲੋਕੜਾ ਅੱਜ ਸਮਾਂ ਤਬਦੀਲ ਹੋਇਆ ਕਰਦਾ ਮਸ਼ੀਨੀ ਯੁੱਗ 'ਤੇ ਆਵਾ ਕਰਦਾ ਪਰ ਅਗਰ ਸ਼ੁਭ ਲੱਗਣੀਆਂ ਗੱਲਾਂ ਚੇਤਾ ਕਰਨੀਆਂ ਉਹ ਕੁਸਾ ਵਿਆਹ ਕਾਰਜ ਹੋਇਆ ਤਾਂ ਸਗਨ ਪਏ ਚੱਕੀਆਂ ਵਰਗੇ ਪਾਉਂਦੇ ਨੇ ਉਹ ਕੋਈ ਤੁਹਾਡੀ ਮਿਕਸੀ ਪਰ ਨਹੀਂ ਪਾਉਣੇ ਉਹ ਚੱਕੀਆਂ ਦਾ ਸੰਰਕਸ਼ਣ ਜਿਹੜਾ ਉਹ ਸਿਰਫ ਗ੍ਰਾਂ 'ਚ ਗੈ ਲੱਭਦਾ ਅਤੇ ਗ੍ਰਾਂ 'ਚ ਅਸੀਂ ਸੁਣਾ ਕਰਦੇ ਬੜਾ ਸੋਹਣਾ ਜਿਹੜਾ ਮਾਤਾ ਜੀ ਉਹ ਚੱਕੀ ਵੀ ਪੀਆ ਕਰਦੀਆਂ ਕੰਨੇ ਦੋ ਚਾਰ ਉਹਦੇ ਕੰਨੇ ਬਈਏ ਸਾਥਣੀਆਂ ਬੜੀ ਸੋਹਣੀ ਭਾਹ ਗਾ ਕਰਦੀਆਂ ਇਹਦੇ ਕੰਨੇ ਗੱਲ ਕੱਥ ਕਰਨੇ ਇਹਦੇ ਮਨਾਂ ਦੀ ਗੱਲ ਵੀ ਤੁਹਾਡੇ ਕੰਨੇ ਸਾਂਝ ਕਰਨ ਦੀ ਕੋਸ਼ਿਸ਼ ਕਰਨੇ ਮਾਂ ਕੀ ਨਾਂ ਹੈ ਤੁਹਾਡਾ ਸੁਮਿੱਤਰੀ ਸੁਮਿੱਤਰੀ ਉਹ ਬਜ਼ੁਰਗ ਘਰਾਂ 'ਚ ਹੀ ਸਮਾਜ ਦੇ ਘਰ ਆਉਣ ਅਤੇ ਤਾਂ ਚੰਗੇ ਰਹਿੰਦੇ ਨੇ ਚੁੱਪ ਚੁਪੀਤੇ ਬੈਠੇ ਰਹਿਣ ਅਤੇ ਤਾਂ ਕਿ ਚੰਗੇ ਲੱਗਦੇ ਨੇ ਮਾਂ ਚੱਕੀ ਪੀਆ ਕਰਦੀਆਂ ਪੁਰਾਣਾ ਚੇਤਾ ਚੇਤਾ ਵਾਲਾ ਪੁਰਾਣਾ ਵੇਲਾ ਪੀਂਦੇ ਰਹੇ ਨਾ ਆਪਣੇ ਵੇਲੇ ਹਾਂ ਪੀਂਦੇ ਰਹੇ ਕਿੰਨਾ ਕਿੰਨਾ ਚਿਰ ਚੱਕੀਆਂ ਪੀਤੀ ਦੀਆਂ ਚੱਕੀ ਵੀ ਪੀਤੀ ਦੀ ਕੋਈ ਪੰਜ ਛੇ ਸਾਲ ਦੇ ਉਖਲੀ ਦਾਣੇ ਵੀ ਉਖਲੀ ਦਾਣੇ ਵੀ ਚਰਖਾ ਵੀ ਕੱਤੇ ਦਾ ਚਰਖਾ ਵੀ ਕੱਤੇ ਦਾ ਅਜੇ ਵੀ ਰੱਖੇ ਦਾ ਅਜੇ ਵੀ ਰੱਖੇ ਦਾ ਉਹ ਦੇਖਣਾ ਭਾਈ ਸੰਭਾਲ ਰੱਖੀ ਦੀ ਹੈ ਤੁਸੀਂ ਪੁਰਾਣੀ ਪਰ ਅੱਜ ਕੱਲ੍ਹ ਵਾਲੀ ਪੀੜ੍ਹੀ
जिल्लै दिक्खण होवै कदे आखण होवै चक्की आले पक्खी इशारा करवाने दी जियां गीता दे बोला च आवा दा आपे सस्सी मंजा लेटदी पर अजकल आली सस्सियां गै चक्की पींदियां ने ते नूंहां मंजा लेटदियां ने के मना च हुंदा अजकल आलियां नूंहें दा सवाह दिखिए के भाई जिन्ने जिन्ने टाइम होने कढ़ने पौंदा जमाना बदला करदा नवी पीढ़ी की चक्की पीना भी नहीं आंदी चक्कियां दा भी नहीं पता भी चक्की होंदी की है कुछ ऐसियां भी आवा करदियां पर जिहड़े सगन ब्याहां दे आखदे भाई शुभ लगने कारज होंदे कुदा ब्याह कारज होना चक्की पर सगन पींदे अज मिक्सियां पर पिया करदे ओदा कने शुभ लगनी गल्लां हुंदियां नहीं हुंदियां नहीं हुंदियां दोस्तों गल सच्ची है बड़े बारी अस जिक्र करने आ अस जिन्नी मर्जी तरक्की कर लैचै बेसाबा पैसा कमाई लैचै घर कोठे उच्चे पाई लैचै पर अपनी जिहड़ी पुरानी संस्कृति की पहचान है उसी कदे नहीं भुलना चाहिदा यह जिहड़ी चक्कियां यह साढ़े पुरखें दियां वह निशानियां वह सभ्यता वह संस्कृति जिहड़ी अज भी असें संजोइया रखनी चाहिए ब्याह कार्ज कुत हो चक्की पर गै सगन पीने चाहिए मिक्सी पर सगन पीते हो तो फिर जी नूह आती है मिक्सी को तेज चलती फिर चक्की आस्ता आस्ता चलती है ना तो आस्ता आस्ता पुरानी जो चक्की पर सगन पीते होस्ता आस्ता घर कोई डंग लाती है तो जी मिक्सी अंगर तेज चलती है फिर वह घर कि जल्दी खिलार है वह तुम आपू देखते हो अजक जो समा आई है एक गलबात का सरिस्ता दोस्तों सांझो करता ग्रां पंजोड़ का हूँ ग्रां की अगली संस्कृति सांझी करने और भी दिखने किश लगता वह भी थोड़े कहने सांझी करने की कोशिश करने दोस्तों खास करिए ग्राई जीवन जिले उन्दे कन्ने बेहिया दो चार गल्ला कीती दियां इन्ना प्यार मोहब्बत मिलता इन्ना मान सम्मान मिलता मन नहीं करता कि इंदे कोला अस विदा लैचे पर समय इत्थे मजबूर अज दा अंक इत्थे गै संपन्न करने दी अस थोड़े कोला आगे चाहने आ हाँ अगर तुस भी अपने ग्रां असें गी साद्दा देना चाहते हो तो घंटी मारी सकदे हो साढ़े इन्हें नंबरें पर JK मीडिया ग्रुप बिल्डिंग कॉम्प्लेक्स फर्स्ट फ्लोर सत्यम रिसोर्ट चिकुटा नगर एक्सटेंशन जम्मू तो तुस साढ़े इन्हें नंबरें पर संपर्क करी सकते 0191-248-2391 ते 94192-06-088 ते तुस ईमेल उपर भी संपर्क करी सकते हो साड़ा ईमेल एड्रेस है kasgjkm@gmail.com इदे कन्ने के कैमरामैन कुलदीप राज जी ते मिगी प्रवीण शर्मा जी दियो आ गया नमस्कार आओ